तू मुझे नवाजे, तेरा कर्म है वरना तेरी रहमतों का बदला मेरी बंदगी नहीं। काशी टीवी देखने वाले सारे ही दर्शकों, मेरे बनवीर कौर वालों सत श्री अकाल, सलाम, नमस्ते एंड जय गुरुदेव। अज के हाल टोक शो विच एक स्पैशल गेस्ट साढ़े ने नाल ने जो सानू जानकारी देंगे काउंसलिंग दे बारे। काउंसलिंग है कि कई बार असं कहने भी गपशप है, सिर्फ ये की फायदा होएगा या इट्स अ टोकिंग थैरेपी, ये की फायदे ने। अज जाणांगे असी जसविंदर जी को जो कि सानू इनफॉर्मेशन देंगे काउंसलिंग दे बारे। सो चलते हैं, जसविंदर जी का स्वागत करते हैं अपने काशी टीवी दे विच, ते मिलते हैं इन्हां दे नाल ते रूबरू करेंगे सानू काउंसलिंग दे नाल। जसविंदर जी तुहाडा स्वागत है, जय मतम साढ़े काशी टीवी ते। ते दसो भी काउंसलिंग होंदी की है, व्हाट इज काउंसलिंग? अज काउंसलिंग हैगी आ टोकिंग थैरेपी, तो यह जिदा जड़ा काउंसलर हुंदा आ, है ना? हाँ जी। उहदे कोल स्किल्स हुंदियां आ बे किस तरह अपने क्लाइंट के नाल तुसी गलबात करनी आ, तां किस तरह उन्होंने क्वेश्चन पुछने आ वे जड़ा उन्होंने फायदा होवे। वे काउंसलिंग दे विच कोई जिदा दुआ दू नहीं दे जांदी, जिदा डॉक्टर दुआ लिख के देंदे आ, इह सिर्फ तुसी क्लाइंट ने आके है ना तुहाडे कोल अपनियां जिदा अपना सारा दुख दसना, अपनी प्रॉब्लम्स दसनिया वे मैनू की हो रहा, की परेशानियां आ। सो क्लाइंट ने सारा कुछ दसना थानू, तो तुसी काउंसलर दे तौर दे तुसी बैठ के तो तुसी सुनना सारा कुछ, तो उस तरह हिसाब दे नाल तुसी स्किल्स यूज करनी आ। हैगी तो टॉकिंग थैरेपी, कई इनू टॉकिंग थैरेपी भी कह देंगे है, तो यह भी पार्ट ऑफ काउंसलिंग इज एन इट टॉकिंग थैरेपी। जिदा पहले होंदा सीगा कि असी एक दूसरे नाल गलबात कर लेंदे सीगे, घर वड्डे होंदे सी, फैमिली भी वड्डी होंदी सी, दुख सुनन वाले बहुते जने होंदे सी। हुण उह थोड़ी चीज़ घट गई है जिहदे करके सानू काउंसलिंग दी भी लोड़ पै रही हैगी है, वन ऑफ द रीज़न। पर जिदा कि जसविंदर जी ने दस्या कि इट्स लाइक अ टॉकिंग थैरेपी जिदे नाल जिहड़ा स्पैशल ट्रेन किया जाता। सो इट्स नॉट जस्ट कि असी अपनी फ्रेंड नू जो दुख दसांगे, अगर काउंसलर नू दसांगे एक काउंसलिंग दे तौर ते दसांगे, वो टोटली डिफरेंट होएगा, क्योंकि काउंसलिंग दे विच उन्होंने सारा कुछ तुहाडी जांच पड़ताल करनी है भी काउंसलिंग दे विच किहड़ी टिप्स या की टैक्नीक्स यूज की जाए जिदे आधार ते तुहाडी जिहड़ी काउंसलिंग लई तुसी आए हो ਉਹਦਾ ਹੱਲ ਕੱਢਿਆ ਜਾਏ। ਸੋ ਕਾਉਂਸਲਿੰਗ ਇਜ਼ ਵੈਰੀ ਬਿਗ ਥਿੰਗ ਅਗਰ ਸੋਚਿਆ ਜਾਏ। ਜਸਵਿੰਦਰ, ਕਾਉਂਸਲਿੰਗ ਲਈ ਜਿਹੜੇ ਹੈਗੇ ਕਿਹੜੇ ਕਿਹੜੇ ਤਰ੍ਹਾਂ ਦੇ ਲੋਕ ਤੁਹਾਡੇ ਕੋਲ ਆਉਂਦੇ ਨੇ ਜਿਨ੍ਹਾਂ ਨੂੰ ਕਾਉਂਸਲਿੰਗ ਦੀ ਲੋੜ ਪੈਂਦੀ ਹੈਗੀ ਹੈ? ਕਾਉਂਸਲਿੰਗ ਤੁਸੀਂ ਜਿਹੜੀ ਮਰਜ਼ੀ ਚੀਜ਼ ਲਈ ਕਰ ਸਕਦੇ ਆ, ਬਟ ਅੱਗੇ ਮੈਂ ਬਹੁਤ ਕੰਮ ਕੀਤਾ ਸੀਗਾ ਜਿੱਦਾਂ ਵਿਮੈਨ ਸੈਂਟਰਸ ਦੇ ਵਿੱਚ ਮੈਂ ਕੰਮ ਕੀਤਾ ਸੀਗਾ, ਇਹ ਮੈਂਟਲ ਹੈਲਥ ਦੇ ਵਿੱਚ ਮੈਂ ਕੰਮ ਕੀਤਾ ਸੀਗਾ, ਅਤੇ ਉਦੋਂ ਤਾਂ ਜਿੱਦਾਂ ਡਾਕਟਰ ਭੇਜਦਾ ਸੀਗਾ ਰੈਫਰਲਸ ਮੇਰੇ ਕੋਲ, ਹੈ ਨਾ, ਅਤੇ ਲੇਡੀਜ਼ ਆਉਂਦੀਆਂ ਸੀਗੀਆਂ ਜਿਨ੍ਹਾਂ ਨੂੰ ਜਿੱਦਾਂ ਘਰਾਂ ਦੇ ਵਿੱਚ ਕੋਈ ਪ੍ਰੋਬਲਮਸ ਸੀਗੀਆਂ, ਹੈ ਨਾ, ਅਤੇ ਫਿਰ ਜਿਹੜਾ ਮੈਂਟਲ ਹੈਲਥ ਉਹ ਵੀ ਜਿੱਦਾਂ ਡਾਕਟਰ ਰਿਫਰਲ ਕਰਦੇ ਸੀਗੇ, ਅਤੇ ਜਿਨ੍ਹਾਂ ਨੂੰ ਡਿਪਰੈਸ਼ਨ ਸੀ ਜਾਂ ਐਂਗਜ਼ਾਇਟੀ ਸੀ ਜਾਂ ਸਟ੍ਰੈਸ ਸੀਗੀ। ਸੋ ਕਾਉਂਸਲਿੰਗ ਕਾਫੀ ਚੀਜ਼ਾਂ ਲਈ ਯੂ ਨੋ ਬੈਨੀਫਿਟ ਆ, ਬੈਨੀਫਿਸ਼ਲ ਆ, ਹੈ ਨਾ, ਅਤੇ ਉਦੋਂ ਮੈਂ ਔਰਗਨਾਈਜੇਸ਼ਨਸ ਲਈ ਕੰਮ ਕਰਦੀ ਸੀ, ਬਟ ਹੁਣ ਜਦੋਂ ਮੈਂ ਪ੍ਰਾਈਵੇਟ ਕੰਮ ਕਰਦੀ ਹਾਂ ਅਤੇ ਪ੍ਰਾਈਵੇਟ ਕਲਾਇੰਟ ਆਉਂਦੇ ਆ, ਇਹ ਮੋਰਲੈਸ ਜਿੱਦਾਂ ਸੇਮ ਚੀਜ਼ਾਂ ਲਈ, ਬਟ ਹੋਰ ਵੀ ਪ੍ਰੋਬਲਮਸ ਹੋ ਸਕਦੀਆਂ ਵੀ ਜਿੱਦਾਂ ਕੰਮ 'ਤੇ ਕੋਈ ਪ੍ਰੋਬਲਮ ਆ, ਬੋਸ ਦੇ ਨਾਲ ਕੋਈ ਪ੍ਰੋਬਲਮ ਆ, ਇਹ ਜਾਂ ਕੋਨਫੀਡੈਂਸ ਨਹੀਂ ਹੈਗਾ ਵੀ ਯੂ ਨੋ ਕਿਸੇ ਨੇ ਕੋਈ ਜੋਬ ਲੈਣੀ ਹੋਵੇ ਪਰ ਉਹਨਾਂ ਨੂੰ ਕੋਨਫੀਡੈਂਸ ਨਹੀਂ ਹੈਗਾ, ਸੋ ਕਾਉਂਸਲਿੰਗ ਲਈ ਆਉਂਦੇ ਵੀ ਮੈਨੂੰ ਕੋਨਫੀਡੈਂਸ ਮਿਲੇ। ਸੋ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਦੱਸ ਰਹੇ ਸੀ ਵੀ ਡੋਮੈਸਟਿਕ ਵਾਇਲੈਂਸ ਹੈ ਨਾ ਜਿਹੜਾ ਹੁੰਦਾ, ਉਹਦੇ ਵਿੱਚ ਤੁਸੀਂ ਕਾਫੀ ਲੇਡੀਜ਼ ਦੀ ਹੈਲਪ, ਉਹ ਕਿਸ ਤਰੀਕੇ ਦੇ ਨਾਲ ਤੁਸੀਂ ਹੈਲਪ ਕਰਦੇ ਸੀ ਐਜ਼ ਏ ਕਾਉਂਸਲਿੰਗ? ਬਿਕੋਜ਼ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਡੋਮੈਸਟਿਕ ਵਾਇਲੈਂਸ ਐਂਡ ਕਾਉਂਸਲਿੰਗ ਗੱਲਬਾਤ ਹੈ, ਇਹਦੇ ਵਿੱਚ ਕੋਈ ਹੈਲਪ ਤਾਂ ਹੋ ਨਹੀਂ ਰਹੀ, ਅਤੇ ਕਿਸ ਤਰੀਕੇ ਦੇ ਨਾਲ ਤੁਸੀਂ ਉਹ ਹੈਲਪ ਕਰਦੇ ਸੀਗੇ? ਅੱਛਾ, ਤੁਸੀਂ ਸੋਚੋ ਫਿਰ ਵੀ ਘਰ ਦੇ ਵਿੱਚ ਜਿੱਥੇ ਡੋਮੈਸਟਿਕ ਵਾਇਲੈਂਸ ਹੋ ਰਿਹਾ ਜਾਂ ਡੋਮੈਸਟਿਕ ਅਬਿਊਜ਼ ਹੋ ਰਿਹਾ, ਅਤੇ ਉਹ ਜਿਹੜੀ ਆ ਲੇਡੀ ਉਹਦੇ ਕੋਲ ਉਹ ਕਿਸੇ ਕੋਲ ਗੱਲ ਨਹੀਂ ਕਰ ਸਕਦੀ, ਹਾਂਜੀ, ਰਿਸ਼ਤੇਦਾਰਾਂ ਦੇ ਕੋਲ ਤਾਂ ਬਿਲਕੁਲ ਨਹੀਂ ਕਰ ਸਕਦੀ, ਕਰਕੇ ਜੇ ਫਿਰ ਯੂ ਨੋ ਬਾਹਰ ਕਈ ਵਾਰੀ ਜਨਾਨੀ ਜੇ ਬਾਹਰ ਗੱਲ ਕੀਤੀ ਤਾਂ ਫਿਰ ਹੋਰ ਘਰ ਦੇ ਵਿੱਚ ਪੰਗਾ ਪੈਂਦਾ ਆ ਵੀ ਇਹਨੇ ਬਾਹਰ ਗੱਲ ਕੀਤੀ, ਹੈ ਨਾ, ਹਾਂਜੀ, ਸੋ ਆਪਣੇ ਅੰਦਰ, ਹਾਂਜੀ, ਸੋ ਕਾਫੀ ਉਹ ਲੇਡੀਜ਼ ਆਪਣੇ ਅੰਦਰ ਯੂ ਨੋ ਸਾਰਾ, ਹੈ ਨਾ,
ਸਾਰਾ ਜਿੱਦਾਂ ਐਕਸਪੀਰੀਅੰਸ ਘੁੱਟਦੀਆਂ ਆ ਹੈ ਨਾ ਸੋ ਉਹ ਫਿਰ ਉਹ ਬਾਅਦ ਦੇ ਵਿੱਚ ਫਿਰ ਜਿੱਦਾਂ ਇਹ ਡਿਪਰੈਸ਼ਨ ਹੋ ਜਾਂਦਾ ਆ ਜਾਂ ਐਂਗਜ਼ਾਇਟੀ ਹੋ ਕੇ ਜਿਹੜੀ ਸਟ੍ਰੈਸ ਆ ਬਿਲਡਅਪ ਹੋ ਕੇ ਉਹ ਫਿਰ ਡਿਪਰੈਸ਼ਨ ਹੋ ਜਾਂਦਾ ਆ ਸੋ ਜਦੋਂ ਲੇਡੀਜ਼ ਆਉਂਦੀਆਂ ਸੀਗੀਆਂ ਅਤੇ ਉਹਨਾਂ ਨੂੰ ਜਿੱਦਾਂ ਯੂਨੋ ਕਾਫੀ ਰਿਲੈਕਸੇਸ਼ਨ ਹੁੰਦਾ ਸੀਗਾ ਵੀ ਉਹਨਾਂ ਨੂੰ ਇੱਕ ਤਾਂ ਇਹ ਪਤਾ ਸੀ ਵੀ ਇਹ ਕਾਉਂਸਲਰ ਆ ਇਹਦੀ ਪ੍ਰੋਫੈਸ਼ਨਲ ਜੋਬ ਆ ਇਹਨੇ ਬਾਹਰ ਹੋਰ ਕਿਸੇ ਕੋਲ ਗੱਲ ਨਹੀਂ ਕਰਨੀ ਇਹ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਬਿਕੋਜ਼ ਅਸੀਂ ਕਈ ਵਾਰੀ ਕਿਸੇ ਹੋਰ ਨੂੰ ਗੱਲ ਕਰਨਾ ਚਾਹੁੰਦੇ ਹਾਂ ਪਰ ਦੱਸਦੇ ਨਹੀਂ ਆ ਕਿਉਂਕਿ ਸਾਨੂੰ ਇਹ ਹੁੰਦਾ ਵੀ ਹੁਣ ਇਹਨੂੰ ਦੱਸਦਾ ਅਤੇ ਇਹਨੇ ਚਾਰ ਜਣਿਆਂ ਨੂੰ ਹੋਰ ਨੂੰ ਦੱਸ ਦੇਣਾ ਹਾਂਜੀ ਸੋ ਪਹਿਲਾਂ ਇਹ ਚੀਜ਼ ਸੀਗੀ ਵੀ ਉਹਨਾਂ ਨੂੰ ਪਤਾ ਸੀ ਵੀ ਇਹ ਕੌਨਫੀਡੈਂਸ਼ਲ ਆ ਵੀ ਬਾਹਰ ਨਹੀਂ ਇਹ ਨਾਲ ਗੱਲ ਕਰਨੀ ਅਤੇ ਕਦੇ ਕਦੇ ਹੈ ਨਾ ਕੋਈ ਲੇਡੀਜ਼ ਆਉਂਦੀਆਂ ਸੀ ਉਹ ਜਦੋਂ ਦੇਖਦੀਆਂ ਸੀ ਵੀ ਇੰਡੀਅਨ ਆ ਉਹਨਾਂ ਨੂੰ ਥੋੜ੍ਹਾ ਜਿਹਾ ਹੁੰਦਾ ਸੀਗਾ ਰਿਜ਼ਰਵੇਸ਼ਨ ਵੀ ਕਿਤੇ ਜਾਣ ਦੀ ਤਾਂ ਨਹੀਂ ਹੋਊਗੀ ਸਾਡੇ ਰਿਸ਼ਤੇਦਾਰਾਂ ਨੂੰ ਅਤੇ ਮੈਂ ਉਹਨਾਂ ਨੂੰ ਦੱਸਦੀ ਹੁੰਦੀ ਸੀ ਵੀ ਮੈਂ ਬਾਹਰਲੇ ਟਾਊਨ ਤੋਂ ਆਉਂਦੀ ਹਾਂ ਵੀ ਮੈਂ ਇੱਥੇ ਦੀ ਨਹੀਂ ਗਈ ਹੈ ਨਾ ਸੋ ਮੈਂ ਜਾਣਦੀ ਨਹੀਂ ਇੱਥੇ ਕਿਸੇ ਨੂੰ ਸੋ ਉਹਨਾਂ ਨੂੰ ਫਿਰ ਥੋੜ੍ਹਾ ਜਿਹਾ ਜਿੱਦਾਂ ਯੂ ਨੋ ਰਿਲੀਫ ਹੁੰਦਾ ਸੀਗਾ ਅਤੇ ਦੂਸਰੀ ਗੱਲ ਆ ਵੀ ਜਦੋਂ ਫਿਰ ਉਹ ਲੇਡੀਜ਼ ਹੈ ਨਾ ਤੁਹਾਨੂੰ ਦੱਸਦੀਆਂ ਆਪਣੀਆਂ ਪ੍ਰੋਬਲਮਸ ਤਾਂ ਕਾਉਂਸਲਰ ਕੋਲ ਸਕਿੱਲਸ ਹੁੰਦੇ ਆ ਉਹਨੇ ਫਿਰ ਉਸ ਤਰ੍ਹਾਂ ਫਿਰ ਤੁਹਾਨੂੰ ਹੋਰ ਕੁਐਸਚਨ ਪੁੱਛਣੇ ਆ ਫਿਰ ਤੁਹਾਨੂੰ ਜਿੱਦਾਂ ਸਕਿੱਲਸ ਯੂਜ਼ ਕਰਨੀਆਂ ਵੀ ਜਿੱਦਾਂ ਰਿਫਲੈਕਟਿੰਗ ਕਰਨੀ ਆ ਅਤੇ ਉਹ ਫਿਰ ਤੁਹਾਨੂੰ ਜਿੱਦਾਂ ਜਿਹੜਾ ਤੁਹਾਡਾ ਦਿਮਾਗ ਹਲਕਾ ਹੁੰਦਾ ਤੁਹਾਡਾ ਦਿਲ ਹਲਕਾ ਹੁੰਦਾ ਕਾਉਂਸਲਰ ਨੇ ਤੁਹਾਡਾ ਦਿਮਾਗ ਫੁੱਲਣਾ ਤੁਹਾਡਾ ਦਿਲ ਫੁੱਲਣਾ ਉਹ ਫਿਰ ਤੁਹਾਨੂੰ ਹਲਕਾ ਹਲਕਾ ਮਹਿਸੂਸ ਹੋਣਾ ਵੀ ਮੇਰਾ ਜਿਹੜੀਆਂ ਮੇਰੀਆਂ ਪ੍ਰੋਬਲਮਸ ਆ ਉਹ ਹਲਕੀਆਂ ਫੀਲ ਹੋ ਰਹੀਆਂ ਆ ਅਤੇ ਜਸਵਿੰਦਰ ਇਹਦੇ ਨਾਲ ਇਹ ਵੀ ਹੁੰਦਾ ਹੈਗਾ ਜਿੱਦਾਂ ਤੁਸੀਂ ਦੱਸਿਆ ਵੀ ਕਈ ਜਿਹੜੇ ਹੈਗੇ ਆ ਸੋਚਦੇ ਹੋਣੇ ਤੁਹਾਡੇ ਕਲਾਇੰਟ ਵੀ ਤੁਸੀਂ ਕਿੱਥੇ ਹੋਰ ਨਾਲ ਗੱਲ ਕਰ ਦਿਓ ਹੈ ਨਾ ਐਸ ਬੀਇੰਗ ਏਸ਼ੀਅਨ ਕਈ ਵਾਰੀ ਇਹ ਹੁੰਦਾ ਵੀ ਇਹਦੇ ਨਾਲ ਫਾਇਦਾ ਵੀ ਹੁੰਦਾ ਸੀ ਜਸਵਿੰਦਰ ਕਿਉਂਕਿ ਤੁਸੀਂ ਪੰਜਾਬੀ ਬੋਲ ਲੈਂਦੇ ਹੋ ਅਤੇ ਇਹ ਵੀ ਹੈਗਾ ਕਿ ਕਲਾਇੰਟ ਕਾਫੀ ਜਿਹੜੇ ਏਸ਼ੀਅਨ ਕਲਾਇੰਟ ਚਾਹੁੰਦੇ ਹੋਣਗੇ ਵੀ ਸਾਨੂੰ ਜਸਵਿੰਦਰ ਹੀ ਮਿਲੇ ਹਾਂਜੀ ਇਹ ਵੀ ਬਹੁਤ ਫਾਇਦਾ ਆ ਕਰਕੇ ਜਦੋਂ ਮੈਂ ਪਹਿਲਾਂ ਸ਼ੁਰੂ ਕੀਤਾ ਸੀ ਹੈ ਨਾ ਮੇਰੀ ਪੰਜਾਬੀ ਇੰਨੀ ਗੁੱਡ ਨਹੀਂ ਸੀ ਅੱਛਾ ਅਤੇ ਪਰ ਫਿਰ ਉਹਨਾਂ ਦੇ ਨਾਲ ਹੈ ਨਾ ਜਿੱਦਾਂ ਰੈਗੂਲਰ ਬੋਲ ਬੋਲ ਕੇ ਇਹ ਕਾਫੀ ਹੈ ਨਾ ਫਿਰ ਮੇਰੀ ਪੰਜਾਬੀ ਗੁੱਡ ਹੋ ਗਈ ਸੀਗੀ ਤਾਂ ਜਿਹੜੀਆਂ ਚੀਜ਼ਾਂ ਨਹੀਂ ਮੈਨੂੰ ਸਮਝਾਉਣੀਆਂ ਆਉਂਦੀਆਂ ਸੀ ਥੋੜ੍ਹਾ ਬਹੁਤ ਉਹਨਾਂ ਨੂੰ ਮਾੜਾ ਮਾੜਾ ਜਿੱਦਾਂ ਕਦੇ ਕਦੇ ਇੰਗਲਿਸ਼ ਵੀ ਆਉਂਦੀ ਸੀ ਕਈ ਲੇਡੀਜ਼ ਨੂੰ ਹੈ ਨਾ ਤਾਂ ਜਿੱਦਾਂ ਹੁਣ ਕੋਈ ਲੇਡੀਜ਼ ਜਿੱਦਾਂ ਜਿਹੜੀਆਂ ਪਾਕਿਸਤਾਨੀ ਲੇਡੀਜ਼ ਸੀਗੀਆਂ ਉਹ ਉਰਦੂ ਬੋਲਦੀਆਂ ਸੀਗੀਆਂ ਅਤੇ ਮੈਨੂੰ ਉਰਦੂ ਤਾਂ ਨਹੀਂ ਆਉਂਦੀ ਬਟ ਉਹ ਕਾਫੀ ਪੰਜਾਬੀ ਹਿੰਦੀ ਦੇ ਵਿੱਚ ਮਿਕਸ ਹੋ ਜਾਂਦਾ ਸੀਗਾ ਤਾਂ ਫਿਰ ਯੂ ਨੋ ਪਰ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਇੱਕ ਦੂਜੇ ਦੇ ਨਾਲ ਮੈਨੇਜ ਕਰ ਲੈਂਦੇ ਸੀਗੇ ਅਤੇ ਉਹਨਾਂ ਨੂੰ ਬਹੁਤ ਫਾਇਦਾ ਸੀ ਉਹ ਕਹਿੰਦੀਆਂ ਹੁੰਦੀਆਂ ਸੀ ਜੀ ਨਾਲ ਕਰਕੇ ਇਹ ਉਹਨਾਂ ਨੂੰ ਇਹ ਫਾਇਦਾ ਸੀਗਾ ਵੀ ਮੈਂ ਕਲਚਰ ਸਮਝਦੀ ਹਾਂ ਅਤੇ ਕਲਚਰ ਸਮਝਦੀ ਪਰ ਇਹ ਵੀ ਸੀਗਾ ਵੀ ਮੈਂ ਕਿਸੇ ਦੇ ਨਾਲ ਜੱਜ ਨਹੀਂ ਕਰਦੀ ਸੀ ਕਰਕੇ ਹੈਗੀਆਂ ਤਾਂ ਏਸ਼ੀਅਨ ਸੀ ਪਰ ਉਹਨਾਂ ਦੀ ਰਿਲੀਜੀਅਨਸ ਡਿਫਰੈਂਟ ਸੀਗੀਆਂ ਹੈ ਨਾ ਹਾਂਜੀ ਹਾਂਜੀ ਅਤੇ ਉਹਨਾਂ ਨੂੰ ਇਹ ਬਹੁਤ ਹੁੰਦਾ ਸੀਗਾ ਫਾਇਦਾ ਵੀ ਮੈਂ ਕਿਸੇ ਨੂੰ ਜੱਜ ਨਹੀਂ ਕਰਦੀ ਵੀ ਤੁਸੀਂ ਆਹ ਰਿਲੀਜਨ ਜਾਂ ਆਹ ਰਿਲੀਜਨ ਆ ਇਹ ਮੈਂ ਸਮਕ ਕੋਸ਼ਿਸ਼ ਕੀਤੀ ਜਾਣਨ ਬਾਰੇ ਉਹਨਾਂ ਦੇ ਰਿਲੀਜਨ ਬਾਰੇ ਵੀ ਜਦੋਂ ਫਿਰ ਉਹ ਗੱਲਾਂ ਕਰਦੀਆਂ ਸੀ ਮੈਨੂੰ ਹੈ ਨਾ ਫਿਰ ਮੈਂ ਉਹਨਾਂ ਨੂੰ ਉਸੇ ਤਰ੍ਹਾਂ ਫਿਰ ਉਹਨਾਂ ਦੇ ਨਾਲ ਯੂ ਨੋ ਕਮਿਊਨੀਕੇਟ ਕਰ ਸਕਦੀ ਸੀਗੀ ਇਹ ਵੀ ਜਸਵਿੰਦਰ ਹੋ ਜਾਂਦਾ ਜਦੋਂ ਅਸੀਂ ਕਈ ਵਾਰੀ ਹੁੰਦਾ ਕਿ ਐਜ਼ ਏ ਕੌਂਸਲਿੰਗ ਤੁਸੀਂ ਦਿੰਦੇ ਰਹੇ ਆਪਣੇ ਕਲਾਇੰਟਸ ਨੂੰ ਅਤੇ ਉਹਨਾਂ ਤੋਂ ਤੁਸੀਂ ਇੱਕ ਲੈਂਗੁਏਜ ਸਕਿੱਲ ਵੀ ਯੂ ਨੋ ਸਿੱਖ ਲਈ ਜਿਹੜੀ ਕਿ ਬਹੁਤ ਹਾਰਡ ਹੁੰਦਾ ਕਈ ਵਾਰੀ ਯੂ ਨੋ ਜੇ ਕਿ ਜੇਕਰ ਤੁਸੀਂ ਉਹਨਾਂ ਦੇ ਨਾਲ ਨਾ ਕੰਮ ਕਰਦੇ ਤਾਂ ਸ਼ਾਇਦ ਫਿਰ ਇਹ ਸਕਿੱਲ ਤੁਹਾਡੇ ਕੋਲ ਆਉਣੀ ਨਹੀਂ ਸੀਗੀ ਉਹਨਾਂ ਦੇ ਨਾਲ ਪਤਾ ਮੇਰੀ ਪੰਜਾਬੀ ਬਹੁਤ ਗੁੱਡ ਹੋਈ ਸੋ ਅਗਰ ਜਿਹੜੇ ਜਿਨ੍ਹਾਂ ਨੇ ਕੀਤੀ ਆ ਕੌਂਸਲਿੰਗ ਜਸਵਿੰਦਰ ਦੇ ਨਾਲ ਦੇਖਦੇ ਹੋਣੇ ਤਾਂ ਕਹਿੰਦੇ ਦੇਖ ਲਓ ਵੀ ਅਸੀਂ ਸਿਖਾਈ ਹੈ ਇਹਨੂੰ ਪੰਜਾਬੀ ਬਹੁਤ ਲੌਂਗ ਟਾਈਮ ਮੈਂ ਯੂ ਨੋ ਕੰਮ ਕੀਤਾ ਸੀਗਾ ਵਿਮੈਨ ਸੈਂਟਰ ਦੇ ਵਿੱਚ ਏਸ਼ੀਅਨ ਲੇਡੀਜ਼ ਦੇ ਨਾਲ ਅਤੇ ਅਸੀਂ ਹੋਰ ਵੀ ਕਾਫੀ ਪ੍ਰੋਗਰਾਮ ਯੂ ਨੋ ਸੈਂਟਰ ਦੇ ਵਿੱਚ ਕੀਤੇ ਸੀਗੇ ਲੇਡੀਜ਼ ਲਈ ਜਿੱਦਾਂ ਇਹ ਸੈਮੀਨਾਰਸ ਕੀਤੇ ਸੀ ਵਰਕਸ਼ਾਪਸ ਕੀਤੇ ਸੀ ਫਿਰ ਜਦੋਂ ਕੋਈ ਦਿਨ ਦੇ ਹਿਸਾਬ ਆਉਂਦਾ ਸੀ ਜਿੱਦਾਂ ਈਦ ਆਉਂਦੀ ਸੀ ਜਾਂ ਦਿਵਾਲੀ ਆਉਂਦੀ ਸੀ ਅਸੀਂ ਬਹੁਤ ਵੱਡੇ ਫੰਕਸ਼ਨ ਕਰੀਦੇ ਸੀ ਉੱਥੇ ਸਾਰੀਆਂ ਲੇਡੀਜ਼ ਫਿਰ ਆਉਂਦੀਆਂ ਹੁੰਦੀਆਂ ਸੀ ਬਹੁਤ ਨਾਈਸ ਹੁੰਦਾ ਸੀਗਾ ਹੋਰ ਕੀ ਤੁਸੀਂ ਜਿਹੜੀ ਵੁਮਨ ਸਪੈਸ਼ਲੀ ਜਿਹੜੇ ਤੁਸੀਂ ਕਹਿੰਦੇ ਹੋ ਵੀ ਸੈਮੀਨਾਰਸ ਵਗੈਰਾ ਕੀਤੇ ਸੀ ਕਿਸ ਕਿਸ ਤਰੀਕੇ ਦੀ ਹੋਰ ਨੋਟ ਜਸਟ ਡੋਮੈਸਟਿਕ ਵਾਇਲੈਂਸ ਹੋਰ ਕਿਸ ਤਰੀਕੇ ਦੀ ਹੈਲਥ ਪ੍ਰੋਬਲਮ ਦੇ ਨਾਲ ਤੁਹਾਡੇ ਕੋਲ ਲੇਡੀਜ਼ ਆਉਂਦੀਆਂ ਸੀਗੀਆਂ ਮੈਂਟਲ ਹੈਲਥ ਜਿੱਦਾਂ ਡਿਪਰੈਸ਼ਨ
ਜੇ ਕਿਸੇ ਨੂੰ ਸੀਗੀ ਜਾਂ ਜੇ ਬਰੀਵਮੈਂਟ ਜਿੱਦਾਂ ਯੂ ਨੋ ਕਿਸੇ ਦਾ ਕੋਈ ਲੂਜ਼ ਹੋ ਗਿਆ ਕਿਸੇ ਦੀ ਡੈਥ ਹੋ ਗਈ ਫਿਰ ਉਹਨਾਂ ਨੂੰ ਬਰੀਵਮੈਂਟ ਪ੍ਰੋਬਲਮ ਸੀ ਹੈ ਨਾ ਸੋ ਇਹ ਵੀ ਬਹੁਤ ਹੁੰਦਾ ਸੀਗਾ ਬਰੀਵਮੈਂਟ ਦਾ ਅਤੇ ਬਟ ਮੇਨਲੀ ਸੀਗਾ ਜਿੱਦਾਂ ਡਿਪਰੈਸ਼ਨ ਦੀ ਪ੍ਰੋਬਲਮ ਸੀ ਮੈਂਟਲ ਹੈਲਥ ਬਾਰੇ ਯੂ ਨੋ ਬਟ ਉਹ ਉਹਦਾ ਕਾਰਨ ਸੀਗਾ ਵੀ ਹੋ ਸਕਦਾ ਥਰੂ ਡੋਮੈਸਟਿਕ ਅਬਿਊਸ ਜਾਂ ਹੋਰ ਜਾਂ ਥਰੂ ਬਰੀਵਮੈਂਟ ਰੂਟ ਕਾਫੀ ਸੀ ਵੇ ਕਾਹਦੇ ਇਹ ਡਿਪਰੈਸਡ ਆ ਸੋ ਜਿੱਦਾਂ ਤੁਸੀਂ ਬਰੀਵਮੈਂਟ ਦੀ ਗੱਲ ਕਰਦੇ ਆ ਜਸਵਿੰਦਰ ਇਸ ਟਾਈਮ 'ਤੇ ਜਿੱਦਾਂ ਕਿ ਅਸੀਂ ਦੇਖਿਆ ਵੀ COVID-19 ਦੇ ਦੌਰਾਨ ਕਾਫੀ ਲੋਕਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ ਹੈ ਨਾ ਉਹਨਾਂ ਨੂੰ ਕਈਆਂ ਦੀ ਡੈਥ ਹੋ ਗਈ ਡਿਊ ਟੂ COVID-19 ਕਰੋਨਾ ਵਾਇਰਸ ਕਰਕੇ ਅਤੇ ਉਹ ਥੈਰੇਪੀ ਕੌਂਸਲਿੰਗ ਥੈਰੇਪੀ ਇਸ ਵਿੱਚ ਕੀ ਐਡਵਾਈਸ ਦੇ ਸਕਦੇ ਨੇ ਵੀ ਜਿੱਦਾਂ ਜਿਨ੍ਹਾਂ ਦੇ ਲੂਜ਼ ਹੋਇਆ ਇੱਕ ਥੈਰੇਪਿਸਟ ਦੇ ਤੌਰ 'ਤੇ ਤੁਸੀਂ ਉਹਨਾਂ ਨੂੰ ਕੀ ਐਡਵਾਈਸ ਦਿਓਗੇ ਕੌਂਸਲਿੰਗ ਐਡਵਾਈ ਜਿਹੜੀ ਕੌਂਸਲਿੰਗ ਹੁੰਦੀ ਹੈ ਨਾ ਕੌਂਸਲਿੰਗ ਐਡਵਾਈਸ ਨਹੀਂ ਦੇ ਸਕਦੇ ਹਾਂਜੀ ਇਹ ਵੀ ਬਹੁਤ ਸੁਝਾਵ ਦੇ ਕਹਿ ਸਕਦੇ ਹੋ ਤੁਸੀਂ ਕੀ ਕਹਿ ਸਕਦੇ ਸੋਰੀ ਸੁਝਾਵ ਅੱਛਾ ਅੱਛਾ ਕਾਉਂਸਲਿੰਗ ਦੇ ਵਿੱਚ ਨਾ ਐਡਵਾਈਸ ਨਹੀਂ ਦੇ ਸਕਦੇ ਬਟ ਉਹਨਾਂ ਨੂੰ ਯੂ ਨੋ ਜਿਹਨਾਂ ਨੂੰ ਹੁਣ ਕੋਵਿਡ ਜਿੱਦਾਂ ਹੁਣ ਬਹੁਤ ਸਾਰੇ ਡੈਥਸ ਹੋਏ ਆ ਕੋਵਿਡ ਕਰਕੇ ਹੈ ਨਾ ਅਤੇ ਉਹ ਗਰੀਵ ਕਰ ਰਹੇ ਆ ਗਰੀਫ ਪ੍ਰੋਸੈਸ ਜਿਹੜੀ ਹੁੰਦੀ ਆ ਇਹ ਬਹੁਤ ਡੂੰਘੀ ਹੁੰਦੀ ਆ ਇਹਦੇ ਕਾਫੀ ਸਟੇਜਿਸ ਹੁੰਦੇ ਆ ਯੂ ਨੋ ਗਰੀਫ ਪ੍ਰੋਸੈਸ ਦੇ ਵਿੱਚ ਤਾਂ ਉਹ ਸਟੇਜਿਸ ਜੇ ਤੁਸੀਂ ਕਾਉਂਸਲਿੰਗ ਲਓਗੇ ਤੁਹਾਨੂੰ ਕਾਉਂਸਲਰ ਸਪੋਰਟ ਕਰੂੰਗੀ ਇਹ ਉਹ ਸਟੇਜਿਸ ਦੇ ਵਿੱਚ ਹਾਂਜੀ ਕਰਕੇ ਇੱਕ ਤਾਂ ਸਟੇਜ ਹੁੰਦਾ ਹੋਵੇ ਜਿਹਦੇ ਵਿੱਚ ਜਦੋਂ ਸ਼ੌਕ ਹੋ ਜਾਂਦੀ ਹੈ ਪਹਿਲਾ ਸਟੇਜ ਹੁੰਦਾ ਸ਼ੌਕ ਦੇ ਵਿੱਚ ਤੁਸੀਂ ਹੈ ਨਾ ਤੁਹਾਡਾ ਸਰੀਰ ਦਿਮਾਗ ਸਾਰਾ ਕੁਛ ਨਮ ਹੋ ਜਾਂਦਾ ਆ ਤਾਂ ਉਹ ਫਿਰ ਹੈ ਨਾ ਉਸ ਤੋਂ ਬਾਅਦ ਤੁਸੀਂ ਡਿਸਪੇਅਰ ਕਰਨ ਲੱਗ ਪੈਂਦੇ ਆ ਜਿੱਦਾਂ ਇਹ ਯੂ ਨੋ ਬਈ ਮੈਂ ਵੀ ਮਰ ਜਾਵਾਂ ਕਿ ਮੇਰਾ ਕੁਛ ਨਹੀਂ ਰਿਹਾ ਇੱਦਾਂ ਦੇ ਫੀਲਿੰਗਸ ਹੈ ਨਾ ਤੁਹਾਡਾ ਅਟੈਚਮੈਂਟ ਹੁੰਦਾ ਉਸ ਸ਼ਖਸ ਦੇ ਨਾਲ ਵੀ ਹੁਣ ਉਹ ਚਲਾ ਗਿਆ ਤੇ ਮੈਂ ਜੀ ਕੇ ਕੀ ਕਰਨਾ ਸੋ ਜੇ ਕਾਉਂਸਲਰ ਹੋਵੇ ਕਾਉਂਸਲਿੰਗ ਤੁਸੀਂ ਯੂ ਨੋ ਕਾਉਂਸਲਰ ਦੇ ਨਾਲ ਤੁਸੀਂ ਜਾ ਕੇ ਗੱਲਾਂ ਕਰਾਂਗੇ ਤਾਂ ਉਹ ਫਿਰ ਤੁਹਾਨੂੰ ਕਾਉਂਸਲਰ ਸਪੋਰਟ ਕਰੇਂਗੇ ਉਹ ਸਟੇਜਿਸ ਦੇ ਵਿੱਚ ਯੂ ਨੋ ਸੋ ਤੁਹਾਨੂੰ ਫਿਰ ਤੁਹਾਡੀ ਹੈਲਥ ਲਈ ਜਿੱਦਾਂ ਹੈ ਨਾ ਫਿਰ ਬੈਨੀਫਿਟ ਮਿਲੇਗੀ ਕਰਕੇ ਨਹੀਂ ਤਾਂ ਅੰਦਰ ਹੀ ਬੰਦਾ ਯੂ ਨੋ ਸਾਰਾ ਕੁਛ ਅੰਦਰ ਹੀ ਅੰਦਰ ਯੂ ਨੋ ਜਿੱਦਾਂ ਗਮ ਜਿਹਾ ਹੋ ਜਾਂਦਾ ਆ ਉਹ ਫਿਰ ਸਾਰਾ ਕੁਛ ਅੰਦਰ ਪ੍ਰੈਸ਼ਰਾਈਜ਼ ਹੋ ਜਾਂਦਾ ਤੇ ਜਿਹਦਾ ਦਿਮਾਗ ਤੇ ਕਾਫੀ ਫਿਰ ਅਸਰ ਪੈਂਦਾ ਫਿਰ ਬਿਮਾਰੀਆਂ ਲੱਗਣੀਆਂ ਚਾਲੂ ਹੋ ਜਾਂਦੀਆਂ ਲੌਂਗ ਟਰਮ ਇਹ ਫਿਰ ਹੈ ਨਾ ਹੋਰ ਬਿਮਾਰੀਆਂ ਨਿਕਲਦੀਆਂ ਵੀ ਜਿੱਦਾਂ ਆਰਥਰਾਈਟਿਸ ਹੋ ਗਿਆ ਜਾਂ ਡਾਇਬੀਟਿਸ ਹੋ ਗਿਆ ਇਹ ਕਾਫੀ ਇਹ ਪ੍ਰੋਬਲਮਸ ਇਹ ਯੂ ਨੋ ਹੋਰ ਚੀਜ਼ਾਂ ਪਹਿਲਾਂ ਹੋ ਚੁੱਕੀਆਂ ਹੁੰਦੀਆਂ ਆ ਫਿਰ ਜਾ ਕੇ ਕਰੋਨਿਕ ਇਲਨੈਸ ਫਿਰ ਹੋ ਜਾਂਦੀ ਆ ਜਿੱਦਾਂ ਕਾਫੀ ਹੈ ਨਾ ਜਸਵਿੰਦਰ ਜਿੱਦਾਂ ਅਸੀਂ ਜਾਣਦੇ ਵੀ ਕੌਂਸਲਿੰਗ ਕਈ ਲੋਕ ਆਈ ਮੀਨ ਐਵਰੀਬਾਡੀ ਵਾਂਟਸ ਕਿ ਸਾਡੇ ਨਾਲ ਕੋਈ ਨਾ ਕੋਈ ਗੱਲ ਕਰੇ ਕੋਈ ਨਾ ਕੋਈ ਸਾਡਾ ਦੁੱਖ ਸੁਣੇ ਪਰ ਕੌਂਸਲਿੰਗ ਜਿਹੜੀ ਹੈਗੀ ਹੈ ਕੋਸਟਲੀ ਕਿੰਨੀ ਕੁ ਹੈਗੀ ਹੈ ਵੀ ਕਈ ਵਾਰੀ ਕੋਸਟ ਦੀ ਵਜ੍ਹਾ ਅਸੀਂ ਸੋਚਦੇ ਹਾਂ ਵੀ ਅਸੀਂ ਕੌਂਸਲਿੰਗ ਰਹਿਣ ਦਿੰਦੇ ਹਾਂ ਕਿਸੇ ਨਾਲ ਗੱਲ ਕਰਾਂਗੇ ਉਹੀ ਅਸੀਂ ਕਿਸੇ ਫਰੈਂਡ ਨਾਲ ਕਰ ਲੈਂਦੇ ਹਾਂ ਕਿੰਨੀ ਕੁ ਐਕਸਪੈਂਸਿਵ ਹੈਗੀ ਹੈ UK ਦੇ ਵਿੱਚ ਕਾਉਂਸਲਿੰਗ ਤੁਹਾਨੂੰ ਜਿੱਦਾਂ 8 ਤੋਂ ਜਿੱਦਾਂ ਰਫਲੀ 6 ਜਾਂ 8 ਜਾਂ 10 ਸੈਸ਼ਨ ਫਰੀ ਮਿਲ ਸਕਦੇ ਡਾਕਟਰ ਦੇ ਥਰੂ ਓਕੇ ਅਤੇ ਕਾਫੀ ਵੋਲੰਟੀਅਰੀ ਔਰਗਨਾਈਜੇਸ਼ਨਸ ਵੀ ਹੈਗੇ ਆ ਜਿਹੜੇ ਫਰੀ ਕਾਉਂਸਲਿੰਗ ਕਰਦੇ ਆ ਜਿਹੜੀ ਪ੍ਰਾਈਵੇਟ ਕਾਉਂਸਲਿੰਗ ਆ ਇਹ ਕਾਫੀ ਕਾਉਂਸਲਰਸ ਕਰਦੇ ਜਿੱਦਾਂ ਸਲਾਈਡਿੰਗ ਸਕੇਲ ਹੋਵੇ ਜੇ ਤੁਸੀਂ ਨਹੀਂ ਕੰਮ ਕਰਦੇ ਤੁਹਾਨੂੰ ਥੋੜ੍ਹਾ ਘੱਟ ਰੇਟ ਮਿਲਣਾ ਪਰ ਔਨ ਐਵਰੇਜ ਦੇ ਉੱਤੇ 1 ਘੰਟੇ ਲਈ ਸੋਚ ਲਓ £30, £40, £50 ਜੇ ਜ਼ਿਆਦਾ ਕੋਈ ਐਕਸਪੀਰੀਅੰਸਡ ਆ ਉਹ ਜ਼ਿਆਦਾ ਵੀ ਚਾਰਜ ਕਰ ਸਕਦੇ ਆ £60-70 ਜਿੱਦਾਂ ਹੈ ਨਾ ਸੋ ਡਿਪੈਂਡਿੰਗਸ ਕੀ ਐਕਸਪੀਰੀਅੰਸ 'ਤੇ ਡਿਪੈਂਡ ਹੁੰਦਾ ਇਹ ਤੁਹਾਡੇ ਨੌਲੇਜ 'ਤੇ ਜਿਹੜਾ ਕਾਉਂਸਲਰ ਆ ਨਾ ਕਾਉਂਸਲਿੰਗ ਦੇ ਨੌਲੇਜ 'ਤੇ ਕਾਉਂਸਲਰ ਦੇ ਕੋਲ ਕਿੰਨੇ ਸਕਿੱਲਸ ਆ ਕਰਕੇ ਕਾਉਂਸਲਿੰਗ ਵੀ ਕਿੰਨੇ ਤਰ੍ਹਾਂ ਦੀ ਆ ਹੈ ਨਾ ਸੋ ਕਾਉਂਸਲਰ ਦੇ ਕੋਲ ਜੇ ਜਿੰਨੇ ਵੀ ਜ਼ਿਆਦਾ ਸਕਿੱਲਸ ਆ ਕਈ ਵਾਰੀ ਉਹਨਾਂ ਕੋਲ ਇਹ ਜ਼ਿਆਦਾ ਯੂ ਨੋ ਟੈਕਨੀਕਸ ਹੁੰਦੀਆਂ ਵੇ ਕਿਸ ਕਿਸ ਤਰ੍ਹਾਂ ਕਲਾਇੰਟਸ ਨੂੰ ਜਿੱਦਾਂ ਹੈ ਨਾ ਟ੍ਰੀਟ ਕਰਨਾ ਆ ਸੋ ਉਹ ਜ਼ਿਆਦਾ ਫਿਰ ਚਾਰਜ ਕਰਦੇ ਆ ਠੀਕ ਹੈ ਜਿੱਦਾਂ ਕਿ ਕਹਿੰਦੇ ਵੀ 3 ਟਾਈਪਸ ਦੀ ਮੇਨ ਥੈਰੇਪੀ ਮੰਨੀ ਜਾਂਦੀ ਹੈ ਕੌਂਸਲਿੰਗ ਦੀ ਉਹ ਕਿਹੜੀਆਂ ਕਿਹੜੀਆਂ ਹੈਗੀਆਂ ਜਿਹੜੀਆਂ 3 ਹੈਗੀਆਂ ਜਿਹੜੀ ਇੱਕ ਤਾਂ ਹੈਗੀ 1-to-1 ਜਿੱਦਾਂ ਹੁਣ ਆਪਾਂ ਦੋਏ ਆ ਇਹ 1-to-1 ਹੋ ਗਈ ਆ ਅਤੇ ਦੂਸਰੀ ਹੈਗੀ ਆ ਵੀ ਜਿੱਦਾਂ ਕਪਲ ਦੀ ਜਾਂ ਫੈਮਿਲੀ ਦੀ ਸੋ ਜਿੱਦਾਂ ਕੋਈ ਕਪਲ ਹੋਵੇ 2 ਜਣੇ ਜਾਂ ਕੋਈ ਪੂਰੀ ਫੈਮਿਲੀ ਹੋਵੇ
ਓਕੇ ਇਹ ਸੈਕੰਡ ਹੋ ਗਈ ਹਾਂਜੀ ਤੇ ਜਿਹੜੀ ਥਰਡ ਵਨ ਉਹ ਹੈਗੀ ਆ ਜਿੱਦਾਂ ਗਰੁੱਪ ਕਾਉਂਸਲਿੰਗ ਜੇ ਕੋਈ ਗਰੁੱਪ ਹੋਵੇ ਤੇ ਅਸੀਂ ਗਰੁੱਪ ਦੇ ਨਾਲ ਕਰਨਾ ਮੈਂ ਕਾਫੀ ਗਰੁੱਪ ਥੈਰੇਪੀ ਕਰਦੀ ਹੁੰਦੀ ਸੀ ਉਹ ਜਦੋਂ ਮੈਂ ਵਿਮੈਨ ਸੈਂਟਰ ਤੇ ਕੰਮ ਕਰਦੀ ਸੀ ਹਨਾ ਤੇ ਜਿੱਦਾਂ ਗਰੁੱਪ ਦੇ ਵਿੱਚ ਇਹ ਜਿੱਦਾਂ ਜਿਹਨਾਂ ਨੂੰ ਸੇਮ ਪ੍ਰੋਬਲਮ ਸੀ ਜਿੱਦਾਂ ਡਿਪਰੈਸ਼ਨ ਸੀਗੀ ਹਨਾ ਸੋ ਉਹ ਫਿਰ ਸਾਰੇ ਜਿੱਦਾਂ ਕਲਾਇੰਟ ਆਉਂਦੇ ਸੀ ਜਿਹਨਾਂ ਨੂੰ ਡਿਪਰੈਸ਼ਨ ਆ ਤੇ ਉਹ ਫਿਰ ਤੁਸੀਂ ਗਰੁੱਪ ਥੈਰੇਪੀ ਦੇ ਵਿੱਚ ਹੋ ਜਾਂਦਾ ਵੀ ਕਲਾਇੰਟਸ ਨੇ ਆਪਣੀ ਸਟੋਰੀ ਦੱਸਣੀ ਆ ਹਨਾ ਹਾਂਜੀ ਤੇ ਉਹਦੇ ਵਿੱਚ ਫਿਰ ਦੂਸਰੇ ਵੀ ਕਮੈਂਟ ਕਰ ਸਕਦੇ ਆ ਕਈ ਵਾਰੀ ਇੱਦਾਂ ਵੀ ਹੁੰਦਾ ਆ ਵੀ ਇਹ ਫਿਰ ਸਪੋਰਟ ਹੋ ਜਾਂਦੀ ਸੋ ਇੱਕ ਦੂਸਰੇ ਨੂੰ ਸੁਝਾਅ ਦੇ ਸਕਦੇ ਆ ਸੋ ਇੱਕ ਉਹਨਾਂ ਦੀ ਆਪਣੀ ਇਹ ਵੀ ਹੋ ਜਾਂਦਾ ਵੀ ਜਦੋਂ ਗਰੁੱਪ 'ਚ ਕਰਦੇ ਆ ਇੱਕ ਦੂਸਰੇ ਦੀ ਜਿਹੜੀ ਡਿਜ਼ੀਜ਼ ਕਹਿ ਲਓ ਜਾਂ ਕੋਈ ਸੇਮ ਕੰਡੀਸ਼ਨ ਹੈ ਜਿਹਦੇ 'ਤੇ ਖਾਸ ਤੌਰ 'ਤੇ ਗੌਰ ਪਾ ਕੇ ਦੇਖ ਸਕਦੇ ਹੈਗੇ ਇੱਕ ਕੌਂਸਲਰ ਸੋ ਉਹਦੇ ਵਿੱਚੋਂ ਹੀ ਕਈ ਵਾਰੀ ਸੁਝਾਅ ਇੱਕ ਦੂਸਰੇ ਨੂੰ ਮਿਲ ਜਾਂਦਾ ਅਤੇ ਫਰੈਂਡਸ਼ਿਪ ਵੀ ਬਣ ਜਾਂਦੀ ਹੈ ਗਰੁੱਪ ਦੇ ਵਿੱਚ ਇਹ ਵੀ ਹੈਗਾ ਕਿ ਇਹ ਵੀ ਹੋ ਜਾਂਦਾ ਹਾਂਜੀ ਸੋ ਆਪਣਾ ਦੁੱਖ ਦੂਸਰੇ ਨੂੰ ਜਦੋਂ ਸ਼ੇਅਰ ਕਰਦੇ ਹੋ ਕਹਿੰਦਾ ਵੀ ਸਾਡੇ ਵਰਗਾ ਹੀ ਇਹ ਵੀ ਹੈਗਾ ਸੋ ਇੱਕ ਦੂਸਰੇ ਦੇ ਨਾਲ ਇੱਕ ਕਨੈਕਸ਼ਨ ਬਣ ਜਾਂਦਾ ਹੈ ਅਤੇ ਜਿੱਦਾਂ ਤੁਸੀਂ ਦੱਸਿਆ ਵੀ ਇੱਕ ਤਾਂ ਵਨ ਟੂ ਵਨ ਉਹ ਕਿਸ ਟਾਈਮ 'ਤੇ ਤੁਸੀਂ ਜ਼ਿਆਦਾ ਯੂਜ਼ ਕਰਦੇ ਹੋ ਜਸਮਿੰਟ ਜ਼ਿਆਦਾਤਰ ਕਾਉਂਸਲਿੰਗ ਵਨ ਟੂ ਵਨ ਨਹੀਂ ਹੁੰਦੀ ਆ ਇਹ ਮੇਨ ਵਨ ਆ ਮੇਨ ਵਨ ਜ਼ਿਆਦਾ ਹਨਾ ਵਨ ਟੂ ਵਨ ਹੁੰਦੀ ਆ ਕਰਕੇ ਜਦੋਂ ਕਿਸੇ ਕੋਲ ਪ੍ਰੋਬਲਮ ਹੁੰਦੀ ਆ ਉਹ ਆਪਣੇ ਆਪ ਲਈ ਸੋਚਦੇ ਵੀ ਮੈਨੂੰ ਹੈਲਪ ਚਾਹੀਦੀ ਆ ਤਾਂ ਫਿਰ ਉਹ ਯੂਨੋ ਸੋਚਦੇ ਵੀ ਮੈਂ ਕਾਉਂਸਲਰ ਦੇ ਕੋਲ ਜਾਵਾਂ ਯੂਨੋ ਸੋ ਬਟ ਯੂਨੋ ਜ਼ਿਆਦਾ ਇੰਨੇ ਆਪਣੇ ਲੋਕ ਯੂਨੋ ਇਹ ਜਾਣਦੇ ਨਹੀਂ ਆਪਣੇ ਲੋਕ ਹਨਾ ਕਾਉਂਸਲਿੰਗ ਬਾਰੇ ਹਜੇ ਜਿਹੜੇ ਪੜ੍ਹਿਓ ਲਿਖੇ ਉਹ ਜਾਣਦੇ ਤੁਹਾਨੂੰ ਲੈ ਕੇ ਆਏ ਜਿਹੜੇ ਪੜ੍ਹੇ ਲਿਖੇ ਉਹ ਕਾਉਂਸਲਿੰਗ ਬਾਰੇ ਜਾਣਦੇ ਆ ਉਹ ਜ਼ਿਆਦਾ ਜਾਂਦੇ ਕਾਉਂਸਲਿੰਗ ਲਈ ਬਟ ਆਮ ਆਪਣੇ ਲੋਕ ਨਹੀਂ ਜਿੱਦਾਂ ਹੁਣ ਮੇਰੇ ਕਲਾਇੰਟ ਜ਼ਿਆਦਾ ਗੋਰੇ ਆ ਜ਼ਿਆਦਾ ਜਿੱਦਾਂ ਕੋਈ ਨਹੀਂ ਹੁਣ ਦੂਸਰੇ ਵੀ ਆ ਜਾਣਗੇ ਕਰਕੇ ਉਹਨਾਂ ਨੂੰ ਫਿਰ ਪਤਾ ਵੀ ਕਾਉਂਸਲਿੰਗ ਦਾ ਫਾਇਦਾ ਕੀ ਆ ਤਾਂ ਗੋਰਿਆਂ ਕੋਲ ਪੈਸੇ ਵੀ ਹੁੰਦੇ ਆ ਸੋ ਯੂਨੋ ਇਹ ਇਹ ਚੀਜ਼ਾਂ ਹੁੰਦੀਆਂ ਅੱਜ ਕੱਲ੍ਹ ਆਪਣੇ ਇੰਡੀਆਨਾਂ ਕੋਲ ਵੀ ਬਹੁਤ ਪੈਸਾ ਨੇ ਡੋਂਟ ਵਰੀ ਬਟ ਪਰ ਆਪਣੇ ਹਾਂ ਹੈਗੇ ਤਾਂ ਸਹੀ ਬਟ ਆਪਣੇ ਇੰਡੀਅਨ ਕਹਿੰਦੇ ਮੈਂ ਕਾਉਂਸਲਿੰਗ 'ਤੇ ਥੋੜ੍ਹਾ ਪੈਸੇ ਯੂਜ਼ ਕਰ ਉਹ ਫਿਰ ਇਹ ਸੋਚਦੇ ਨੇ ਵੀ ਗੱਲਬਾਤ ਹੀ ਕਰਨੀ ਹੈਗੀ ਆ ਇਟਸ ਨੋਟ ਗੋਇੰਗ ਟੂ ਮੇਕ ਐਨੀ ਡਿਫਰੈਂਟ ਉਹਨਾਂ ਨੂੰ ਫਾਇਦਾ ਨਹੀਂ ਪਤਾ ਹੈਗਾ ਬਟ ਜਿੱਦਾਂ ਕਹਿ ਲਓ ਵੀ ਦੇਖਣ 'ਚ ਆਇਆ ਵੀ ਜਿਹੜੇ ਮੈਂਟਲ ਹੋਸਪਿਟਲਸ ਵਗੈਰਾ ਹੈਗੇ ਆ ਉਹਨਾਂ ਦੇ ਵਿੱਚ ਕਾਉਂਸਲਿੰਗ ਦੀ ਇੱਕ ਅਲੱਗ ਟੀਮ ਬਣਾਈ ਹੁੰਦੀ ਹੈ ਜਿੱਥੇ ਸਪੈਸ਼ਲ ਇਹੀਓ ਗੱਲਬਾਤ ਜਿਹਨੂੰ ਅਸੀਂ ਕਹਿੰਦੇ ਹਾਂ ਟੋਕਿੰਗ ਥੈਰੇਪੀ ਐਂਡ ਕੈਂਸਰ ਰਿਲੇਟਿਡ ਵੀ ਕਾਉਂਸਲਿੰਗ ਕਿੰਨੀ ਅੱਜ ਕੱਲ੍ਹ ਹੈਗੀ ਆ ਪਾਪੂਲਰ ਕਿ ਜਿਹੜੇ ਨੋਟ ਓਨਲੀ ਫੈਮਲੀ ਜਿਹੜਾ ਪੇਸ਼ੈਂਟ ਹੈ ਉਹਦੇ ਲਈ ਵੀ ਅਤੇ ਸਾਰੇ ਘਰ ਦੇ ਲਈ ਬਿਕੋਜ਼ ਇਟਸ ਦੇ ਗੋਇੰਗ ਥਰੂ ਵੈਰੀ ਬਿਗ ਪ੍ਰੋਸੈਸ ਤੇ ਕਾਉਂਸਲਿੰਗ ਤਾਂ ਸਾਰੀਆਂ ਚੀਜ਼ਾਂ ਲਈ ਆ ਚਾਹੇ ਕਿਸੇ ਕੋ ਵੇਟ ਪ੍ਰੋਬਲਮ ਆ ਚਾਹੇ ਕੋਈ ਓਬੀਸੀ ਆ ਚਾਹੇ ਕੋਈ ਯੂਨੋ ਜਿੱਦਾਂ ਕਹਿ ਰਹੇ ਕਿ ਜਿੱਦਾਂ ਕੈਂਸਰ ਪ੍ਰੋਬਲਮ ਆ ਇਹ ਕਰੋਨਿਕ ਇਲਨੈਸਿਸ ਦੇ ਵਿੱਚ ਆ ਜਾਂਦੀਆਂ ਐਂਡ ਆਫ ਲਾਈਫ ਵਿੱਚ ਆ ਜਾਂਦੀਆਂ ਆ ਪ੍ਰੋਬਲਮ ਜਿਹਨਾਂ ਨੂੰ ਟਰਮਿਨਲੀ ਏਲ ਆ ਹਾਂਜੀ ਸੋ ਕਾਫੀ ਏਰੀਆਜ਼ ਹੈਗੇ ਆ ਹੈਲਥ ਬਾਰੇ ਹਨਾ ਤੇ ਸਾਰੀਆਂ ਚੀਜ਼ਾਂ ਲਈ ਕਾਉਂਸਲਿੰਗ ਬੈਨੀਫੀਸ਼ੀਅਲ ਆ ਐਂਡ ਇੱਕ ਹੋਰ ਮੈਂ ਦੇਖ ਰਹੀ ਸੀ ਜਸਵਿੰਦਰ ਕੀ ਦੱਸਦੇ ਆ ਵੀ ਜਿੱਦਾਂ ਡਿਵੋਰਸਿੰਗ ਵਗੈਰਾ ਜਿਹੜਾ ਰੇਟ ਹਾਈ ਹੋ ਰਿਹਾ ਕਹਿੰਦੇ ਵੀ ਜੇਕਰ ਤੁਸੀਂ ਕਾਉਂਸਲਿੰਗ ਲੈ ਲਓ ਸਪੈਸ਼ਲ ਕਾਉਂਸਲਿੰਗ ਜਿਹੜੀ ਹੈਗੀ ਆ ਉਹਦੇ ਨਾਲ ਤੁਹਾਡੀ ਜਿਹੜੀ ਫੈਮਿਲੀ ਦੀ ਅੱਧੀ ਪ੍ਰੋਬਲਮਸ ਹਟ ਜਾਂਦੀ ਕਈ ਵਾਰੀ ਇਹ ਹੁੰਦਾ ਕਿ ਡਿਵੋਰਸ ਤੱਕ ਨੌਬਤ ਵੀ ਨਹੀਂ ਪੈਂਦੀ ਇਟਸ ਜਸਟ ਟੋਕਿੰਗ ਥੈਰੇਪੀ ਇਹ ਕਈ ਵਾਰੀ ਹੁੰਦਾ ਕਿ ਇੱਕ ਹਸਬੈਂਡ ਵਾਈਫ ਇੱਕ ਦੂਸਰੇ ਨਾਲ ਗੱਲ ਨਹੀਂ ਕਰਦੇ ਬਟ ਜਦੋਂ ਇੱਕ ਕੌਂਸਲਰ ਜਿਹੜਾ ਇੱਕ ਰਾਈਟ ਉਹਨੂੰ ਪਤਾ ਵੀ ਮੈਂ ਕਿਸ ਤਰੀਕੇ ਦੇ ਨਾਲ ਗੱਲ ਕਰਨੀ ਆ ਫੈਮਿਲੀ ਥੈਰੇਪੀ ਵਰਗੂ ਹੋ ਜਾਂਦਾ ਅਤੇ ਉਹਦੇ ਵਿੱਚ ਉਹ ਦੱਸਦੇ ਹੈਗੇ ਆ ਮੈਂ ਕੀਤਾ ਕਪਲ ਕਾਉਂਸਲਿੰਗ ਵੀ ਕੀਤਾ ਆ ਬਟ ਯੂਨੋ ਕਾਉਂਸਲਿੰਗ ਦੇ ਵਿੱਚ ਗਾਰੰਟੀ ਨਹੀਂ ਹੁੰਦਾ ਵੀ ਜਿਹੜੇ ਕਪਲ ਆ ਹਨਾ ਉਹਨੇ ਫਿਰ ਇਕੱਠੇ ਰਹਿਣਾ ਆ ਕਰਕੇ ਜਦੋਂ ਮੇਰੇ ਕੋਲ ਆਉਂਦੇ ਸੀ ਕਪਲਸ ਜਦੋਂ ਮੈਂ ਵਿਮੈਨ ਸੈਂਟਰ 'ਤੇ ਕੰਮ ਕਰਦੀ ਸੀ ਹਨਾ ਕਈ ਵਾਰੀ ਜਿੱਦਾਂ ਕਪਲਸ ਆਉਂਦੇ ਸੀਗੇ ਅਤੇ ਮੈਂ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੰਦੀ ਹੁੰਦੀ ਸੀਗੀ ਕਿ ਇਹ ਯੂਨੋ ਦੋ ਤਰ੍ਹਾਂ ਜਾ ਸਕਦਾ ਆ ਇਹ ਕਾਉਂਸਲਿੰਗ ਇੱਕ ਤਾਂ ਹੈਗਾ ਵੀ ਤੁਸੀਂ ਜ਼ਿਆਦਾ ਕਲੋਸ ਬਣ ਸਕਦੇ ਆ ਦੂਸਰੇ ਤਰ੍ਹਾਂ ਇਹ ਹੋ ਸਕਦਾ ਆ ਵੀ ਤੁਸੀਂ ਰੀਅਲਾਈਜ਼ ਕਰਦੇ ਆ ਵੀ ਇਹ ਪਰਸਨ ਮੇਰੇ ਗੁੱਡ ਨਹੀਂ ਤਾਂ ਤੁਸੀਂ ਇਹਨਾਂ ਦੇ ਨਾਲ ਰਹਿਣਾ ਨਹੀਂ ਚਾਹੁੰਦੇ ਯੂਨੋ ਸੋ ਇਹ ਦੋ ਤਰ੍ਹਾਂ ਹੋ ਸਕਦੀਆਂ ਕਰਕੇ ਕਾਉਂਸਲਿੰਗ ਦਾ ਯੂਨੋ ਇਹ ਹੁੰਦਾ ਵੀ ਆਪਾਂ ਆਪਣੀ ਲੁੱਕ ਆਫਟਰ ਕਰਨੀ ਆ ਹਾਂਜੀ ਅਤੇ ਜੇ ਤੁਹਾਨੂੰ ਫਿਰ ਕਾਉਂਸਲਿੰਗ ਦੇ ਥਰੂ ਪਤਾ ਲੱਗ ਗਿਆ ਜ਼ਿਆਦਾ ਨੌਲੇਜ ਹੋ ਗਿਆ ਜ਼ਿਆਦਾ ਐਕਸਪੀਰੀਅੰਸ ਹੋ ਗਿਆ ਵੀ ਇਹ ਪਰਸਨ ਮੇਰੇ ਠੀਕ ਨਹੀਂ ਹੈ ਨਾ ਕਰਕੇ ਕਿੰਨੀਆਂ ਪ੍ਰੋਬਲਮਸ ਹੋ ਸਕਦੀਆਂ ਸੋ ਉਹ ਫਿਰ ਤੁਸੀਂ ਨਹੀਂ ਇਹ ਜਿੱਦਾਂ ਬਰਦਾਸ਼ਤ ਕਰਨਾ ਚਾਹੁੰਦੇ
you know haan ji so do option ho jande hai tade kol ya ta tusi ode naal roge ya fir tusi realize kar lo ge bhi hai person jehda hai mere layi theek nahi hai time ho reha saadi ik choti ji break ta break to baad tuhanu milde ha jasvinder ji sanu aj dass reha counseling de bare so janange naklo hor information after a short break oh where are we going after okay, that counseling what number are we on वेलकम बैक आफ्टर शोर्ट ब्रेक हाँ जी अज असी गल कर रहे हैं काउंसलिंग के बारे तो साडा साथ दे रहे हैं जसविंदर जी तो जसविंदर जी को जानते हैं ब्रेक तो बाद जिदा असी पूछ रहे भी काउंसलिंग जी है मैरिज के किन्नी हेल्पफुल है सो जानते हैं कुछ होर इनफॉर्मेशन जसविंदर जी हाँ जी असी गल कर रहे थे काउंसलिंग मैरिज से जरा असर होंदा उहदे बारे यस हाँ जी तो फिर है ना काफ़ी मैं कह रही थी वे है ना दो तरह जा सकता है काउंसलिंग कपल काउंसलिंग ले हाँ जी ते कई बार मेरे को जड़े कपल आते है ना जड़े नए जड़े बहुत एक दूए दे नाल जिदा उन्हां दी लड़ाई सी कई बार वो बहुत क्लोज हो जाते काउंसलिंग दे थ्रू बहुत ज़्यादा है ना तो ये रियलाइजेशन हो जाता है तो दूसरी तरह मैं कह रही थी रियलाइजेशन हो जाता है वे यू नो उन्होंने फिर जिदा पाथ ना वो सोचते वे मैं इन इन ये नहीं रहना सो काउंसलिंग दो तरह जा सकती है so, एक किस्म का पूरा तुसी देख सकते हो कि इंसान के गुड क्वालिटी की है तो बैड क्वालिटी की है तो फिर डिसाइड कर सकते हो विच इज़ गुड थिंग इन ए वे करके जो अपने आप नू लुक आफ्टर करनी है सो जे थानू पता भी इस पर्सन दे नाल तुसी अपना नहीं लुक आफ्टर कर सकते करके नहीं बदलना तुसी अपने आप नू बदलना सकते हैं कई बार यह होंगे कि असी हमेशा सोचते हैं भी असी ठीक हाँ दूसरा बंदा जड़ा गलत है बट ए जिदा तुसी दस रहे हो भी असी गुड पॉइंट एंड बैड पॉइंट दोवें देखते हैं तो वो सानू भी अपने आप से रियलाइज होंगे भी असी भी उस इंसान के नाल चंगे नहीं हाँ शायद इस करके साडी मैरिज या जो भी हैगा वो वर्कआउट नहीं हो रहा सो इट्स जिदा हुण मैं थानू एग्जाम्पल एक बार मेरे को कपल से गए ते ओ जड़ी लेडी से गई है ना ते ओ हो जिदा ओ ज़्यादा बोल दी से गई ता जड़ा ओ दा हस्बैंड से गा ओ चुप किता जया से गा ओ क्वाइट सी है ना हाँ जी ते ओ है ना काउंसलिंग दे विच भी ओ लेडी ने है ना ओ यंग कपल से गए जिदा है ना ओ जड़ी लेडी से गी ते उन्हें काउंसलिंग दे विच भी है ना अपने हस्बैंड नू उन्हें बहुत जिदा पुट डाउन कर दी से गी ते ओ चारा बैठा है ना उन्हें सुनी जाना फिर उन्हें मेरे वाल देख के कहना सी वर आई मीन देखा ऐदा कर दी मेरे नाल यू नो इदा फिर है ना ते तुसी सोच लो कि जेकर मेरे सामने इदा कर दी ते घर की कर दी होगी ते ओ जिदा है ना ओ सारा ब्लेम ओदे ते दिंदी सीगी ओ अपने वाल नहीं देखना चाहती सी वी मैं की रोंग कर रही हां सो ओदी प्रॉब्लम सीगी वे ओहो ए यू नो प्रिपेयर्ड नहीं सीगी वे मैं एदा भी दुख सुना अपने हस्बैंड दा है ना वे मैं एदा भी दुख सुना ओ ता सुनदा सी सारा ओदा दुख बट ओ नहीं सुनदी सी ओदा दुख दसा फिर ओनू जो काउंसलिंग के थ्रू है ना उन्होंने फिर पता लग गया वे इन्हें नहीं कभी बदलना वे काउंसलिंग के थ्रू भी नहीं ये बदलती तो इन्हें नहीं कभी बदलना यू नो सो इदा हो जाती कभी कभी है ना सो जिहड़ी स्किल्स होंदी है जसविंदर जी दा एक बहुत वड्डी स्किल आई थिंक लिसनिंग स्किल तां तुहाडे लई बहुत ज़्यादा जरूरी होंदी है एज ए काउंसलिंग होर कीड़ी कीड़ी स्किल्स हैगी है जिहड़ी कि गुड काउंसलिंग दे कोल होनी चाहीदी हैगी है होर काफ़ी स्किल्स हैगियां आ हुण जिहड़ी लिसनिंग वो मेन वन होंदी है लिसनिंग जिदा आपां कह रहे तो दूसरियां होंदियां आ एम्पथी ए भी बहुत वड्डी स्किल आ एम्पथी दा ए मतलब हुंदा वे जिदा तुसी है ना फील कर रहे हैं मैं थोड़े पैरों के खड़ के फील कर सकती भी तुसी की फील करते इन एम्पथी कहते हैं तुसी अपनी उस सिचुएशन वो महसूस कर सकते जो सिचुएशन दूसरे जा रहा है हाँ जी सो ए एम्पथी है ये भी बहुत बड़ा स्किल आ ये जड़ा काउंसलिंग दे विच चाहिदा एक होर हैगा जिदा रिफलैक्टिंग ये जड़ी रिफलैक्टिंग स्किल आ ये मैं कई बार सोचती हूँ भी जो मैं यू नो बच्ची सी
ਤੇ ਸਾਡੇ ਨਾਲ ਮੇਰੀ ਨਾਨੀ ਰਹਿੰਦੀ ਹੁੰਦੀ ਸੀਗੀ ਤੇ ਕਾਫੀ ਜਿੱਦਾਂ ਬੁੜੀਆਂ ਆਉਂਦੀਆਂ ਹੁੰਦੀਆਂ ਸੀ ਹੈ ਨਾ ਹਾਂਜੀ ਤੇ ਜਦੋਂ ਮੈਂ ਛੋਟੀ ਸੀਗੀ ਤੇ ਮੈਂ ਸੁਣਦੀ ਹੁੰਦੀ ਸੀ ਬੁੜੀਆਂ ਦੀਆਂ ਗੱਲਾਂ ਕਾਫੀ ਹੈ ਨਾ ਕਰਕੇ ਅਸੀਂ ਉੱਥੇ ਬੈਠੇ ਹੁੰਦੇ ਸੀਗੇ ਤੇ ਇਹ ਜਦੋਂ ਬੁੜੀਆਂ ਇੱਕ ਦੂਜੇ ਦੇ ਨਾਲ ਬੈਠੀਆਂ ਗੱਲਾਂ ਕਰਦੀਆਂ ਹੁੰਦੀਆਂ ਸੀਗੀਆਂ ਤੇ ਦੋ ਤਿੰਨ ਜਿੱਦਾਂ ਬੁੜੀਆਂ ਸੀਗੀਆਂ ਉਹ ਕਾਫੀ ਆਉਂਦੀਆਂ ਹੁੰਦੀਆਂ ਸੀ ਤੇ ਉਹਨੀ ਜਦੋਂ ਆਪਸ ਵਿੱਚ ਬੈਠੀਆਂ ਨੇ ਗੱਲਾਂ ਕਰਨੀਆਂ ਉਹ ਰਿਫਲੈਕਟਿੰਗ ਕਰਦੀਆਂ ਹੁੰਦੀਆਂ ਸੀਗੀਆਂ ਕਰਕੇ ਜਦੋਂ ਮੈਂ ਕਾਉਂਸਲਿੰਗ ਦਾ ਟ੍ਰੇਨਿੰਗ ਕੀਤੀ ਫਿਰ ਮੈਨੂੰ ਹੈ ਨਾ ਮੈਂ ਸੋਚਿਆ ਵੀ ਬੁੜੀਆਂ ਕਰਦੀਆਂ ਹੁੰਦੀਆਂ ਸੀ ਇੱਦਾਂ ਰਿਫਲੈਕਟਿੰਗ ਵੀ ਜਦੋਂ ਕਿਸੇ ਨੇ ਕਹਿਣਾ ਇਹ ਯੂਨੋ ਜਿੱਦਾਂ ਇਗਜ਼ਾਮਪਲ ਆ ਵੀ ਜਿੱਦਾਂ ਜੇ ਜੇ ਤੁਸੀਂ ਯੂਨੋ ਬੈਠੇ ਕਹੋਗੇ ਵੀ ਜਿੱਦਾਂ ਕੋਈ ਜਿੱਦਾਂ ਬਹੁਤ ਦੁੱਖ ਮੰਨਿਆ ਸਾਰਿਆਂ ਨੇ ਫਿਰ ਮੈਂ ਕਹਿਣਾ ਉਹ ਬਹੁਤ ਦੁੱਖ ਮੰਨਿਆ ਸਾਰਿਆਂ ਨੇ ਇਹਨੂੰ ਰਿਫਲੈਕਟਿੰਗ ਕਹਿੰਦੇ ਆ ਸੋ ਉਹਦੀ ਫੀਲਿੰਗਸ ਨੂੰ ਜ਼ਿਆਦਾ ਮਹਿਸੂਸ ਕਰਕੇ ਤਾਂ ਕਿ ਉਹਨੂੰ ਫੀਲ ਨਾ ਹੋਏ ਵੀ ਇਕੱਲੀ ਹੈ ਜਾਂ ਇਦਾਂ ਕਰਕੇ ਮੈਂ ਤੇਰੇ ਨਾਲ ਆ ਹਨਾ ਤਾਂ ਕੋਈ ਕਈ ਵਾਰੀ ਸਪੋਰਟ ਚਾਹੀਦੀ ਹੁੰਦੀ ਉਹ ਦੇਣੀ ਵੀ ਬਹੁਤ ਜ਼ਰੂਰੀ ਹੁੰਦੀ ਹੈ ਇੱਕ ਕਾਉਂਸਲਿੰਗ ਦੇ ਵਿੱਚ ਸੋ ਇਹ ਰਿਫਲੈਕਟਿੰਗ ਆ ਫਿਰ ਸਮਰਾਈਜ਼ਿੰਗ ਵੀ ਹੁੰਦੀ ਹੈ ਇੱਕ ਵੀ ਜੋ ਤੁਸੀਂ ਕਹਿ ਰਹੀ ਹਾਂ ਯੂਨੋ ਸੈਸ਼ਨ ਦੇ ਵਿੱਚ ਸੈਸ਼ਨ ਦੇ ਐਂਡ ਦੇ ਵਿੱਚ ਫਿਰ ਮੈਂ ਤੈਨੂੰ ਸਮਰਾਈਜ਼ ਕਰਕੇ ਦੱਸਣਾ ਵੀ ਅੱਜ ਤੂੰ ਕੀ ਗੱਲਾਂ ਕੀਤੀਆਂ ਵੀ ਜੇ ਤੂੰ ਅੱਜ ਕਾਫੀ ਤੈਨੂੰ ਗੁੱਸਾ ਸੀ ਸੈਸ਼ਨ ਦੇ ਵਿੱਚ ਮੈਂ ਤੈਨੂੰ ਸਮਰਾਈਜ਼ ਕਰਕੇ ਕਹਿ ਸਕਦੀ ਹਾਂ ਵੀ ਅੱਜ ਚਾਰ ਪੰਜ ਵਾਰੀ ਤੈਨੂੰ ਕਿੰਨਾ ਹੀ ਗੁੱਸਾ ਆਇਆ ਮੈਂ ਦੇਖਿਆ ਵੇ ਅੱਜ ਚਾਰ ਪੰਜ ਵਾਰੀ ਤੈਨੂੰ ਗੁੱਸਾ ਆਇਆ ਪਤਾ ਨਹੀਂ ਜੇ ਤੂੰ ਤੈਨੂੰ ਜਾਣ ਹੋਏ ਕਿ ਨਹੀਂ ਹੈ ਨਾ ਤੂੰ ਜਾਣਦੀ ਆ ਕਿ ਨਹੀਂ ਸੋ ਉਹ ਇੱਕ ਅਨਦਰ ਸਕਿੱਲ ਹੁੰਦੀ ਹੈ ਜੋ ਤੁਸੀਂ ਕਲੋਜ਼ਲੀ ਦੇਖ ਸਕਦੇ ਹੋ ਬਿਕੋਜ਼ ਐਜ਼ ਏ ਯੂ ਗੋਟ ਟ੍ਰੇਨਿੰਗ ਪਾ ਕੇ ਹੀ ਤੁਸੀਂ ਇਹ ਦੇਖ ਸਕਦੇ ਹੋ ਵੀ ਕਈ ਵਾਰੀ ਅਸੀਂ ਹੁੰਦਾ ਅਸੀਂ ਸੋਚਦੇ ਅਸੀਂ ਤਾਂ ਅੱਜ ਗੁੱਸਾ ਹੋਏ ਨਹੀਂ ਪਤਾ ਨਹੀਂ ਹੈ ਮੇਰੇ ਨਾਲ ਕਿਉਂ ਅਪਸੈਟ ਆ ਯਾ ਡੋਟ ਨੋ ਵਟਸ ਦਾ ਰੀਜ਼ਨ ਹੈ ਨਾ ਕਿ ਬਟ ਇਹ ਜਿਹੜਾ ਦੂਸਰਾ ਤੀਸਰਾ ਜਿਹੜਾ ਕੁਆਲੀਫਾਈਡ ਪਰਸਨ ਹੈ ਉਹ ਇਹ ਨਿਗਾਹ ਰੱਖ ਕੇ ਦੇਖ ਸਕਦਾ ਵੀ ਦਿਨ 'ਚ ਇੰਨੀ ਵਾਰੀ ਗੁੱਸਾ ਹੈ ਉਹ ਆਇਆ ਹੈਗਾ ਹਾਂਜੀ ਤੇ ਜਿਹੜੀ ਲਿਸਟਿੰਗ ਸਕਿੱਲ ਆ ਇਹ ਵੀ ਇਹਦੇ ਵਿੱਚ ਵੀ ਬਹੁਤ ਚੀਜ਼ਾਂ ਆ ਜਾਂਦੀਆਂ ਆ ਹਾਂਜੀ ਵੀ ਜਿੱਦਾਂ ਹੁਣ ਇਹ ਯੂਨੋ ਲਿਸਟਿੰਗ ਦੇ ਵਿੱਚ ਹੁੰਦਾ ਆ ਵੀ ਆਪਾਂ ਇੱਕ ਦੂਜੇ ਵੱਲ ਦੇਖਣਾ ਆ ਜਿੱਦਾਂ ਕਾਉਂਸਲਰ ਨੇ ਹੈ ਨਾ ਕਲਾਇੰਟ ਦੇ ਵੱਲ ਦੇਖਣਾ ਆ ਤੇ ਤੁਸੀਂ ਹੋਰ ਪਾਸੇ ਦੀਆਂ ਆਪਣੀਆਂ ਅੱਖਾਂ ਦੀ ਧਿਆਨ ਰੱਖਣਾ ਤੁਸੀਂ ਆਈ ਕੰਟੈਕਟ ਜਿਹੜਾ ਹੈਗਾ ਬਾਡੀ ਲੈਂਗੁਏਜ ਇਹ ਸਾਰੀਆਂ ਚੀਜ਼ਾਂ ਨਾ ਲਿਸਟਿੰਗ ਸਕਿੱਲਸ ਦੇ ਵਿੱਚ ਆ ਜਾਂਦੀਆਂ ਆ ਫਿਰ ਜਦੋਂ ਕਲਾਇੰਟ ਨੇ ਕੋਈ ਗੱਲ ਕਰਨੀ ਕਈ ਵਾਰੀ ਤੁਹਾਨੂੰ ਇੱਦਾਂ ਆਪਣਾ ਹੈਡ ਨੋਡ ਕਰਨਾ ਪੈਂਦਾ ਆ ਹੈ ਨਾ ਵੀ ਹਾਂ ਮੈਂ ਸਮਝਦੀ ਹਾਂ ਤੁਸੀਂ ਯੂਨੋ ਹਸ਼ਾਰਾ ਦੇਣਾ ਆ ਇੱਦਾਂ ਯੂਨੋ ਕਈ ਆਪਣੀ ਬਾਡੀ ਲੈਂਗੁਏਜ ਦੀਆਂ ਹੁੰਦੀਆਂ ਸਕਿੱਲਸ ਵੀ ਤੁਸੀਂ ਕਿਸ ਤਰ੍ਹਾਂ ਆਪਣੇ ਕਲਾਇੰਟ ਦੇ ਨਾਲ ਆਪਣੀ ਬਾਡੀ ਲੈਂਗੁਏਜ ਯੂਨੋ ਮੂਵ ਕਰ ਰਹੇ ਆ ਸੋ ਇਹ ਕਾਫੀ ਸਕਿੱਲਸ ਨਾ ਇਹ ਬੇਸਿਕ ਇਹ ਹੁੰਦੀਆਂ ਜਿਹੜੀਆਂ ਬੇਸਿਕ ਸਕਿੱਲਸ ਹੁੰਦੀਆਂ ਆ ਤਾਂ ਇਹ ਬਹੁਤ ਇਹ ਬੇਸਿਕ ਸਕਿੱਲਸ ਦੇ ਵਿੱਚ ਹੀ ਕਿੰਨਾ ਜਿੱਦਾਂ ਕਨੈਕਸ਼ਨ ਬਣ ਜਾਂਦਾ ਆ ਕਨੈਕਸ਼ਨ ਜਿੱਦਾਂ ਹੁੰਦਾ ਇੰਗਲਿਸ਼ ਦੇ ਵਿੱਚ ਕਹਿੰਦੇ ਰਪੋਰ ਕਰਨਾ ਹੈ ਨਾ ਰਪੋਰ ਕਿਸੇ ਦੇ ਨਾਲ ਫਿਰ ਕਨੈਕਸ਼ਨ ਬਣ ਜਾਂਦਾ ਜਿੰਨਾ ਵੀ ਜ਼ਿਆਦਾ ਹੈ ਨਾ ਰਪੋਰ ਬਣਦਾ ਉੰਨਾ ਹੀ ਜ਼ਿਆਦਾ ਕਨੈਕਸ਼ਨ ਬਣਦਾ ਕਮਿਊਨੀਕੇਸ਼ਨ ਦਾ ਫਿਰ ਉਹ ਕਲਾਇੰਟ ਫਿਰ ਸਮਝਦਾ ਵੀ ਹਾਂ ਇਹ ਸਮਝਦੀ ਆ ਮੇਰੇ ਮੇਰਾ ਦੁੱਖ ਸਮਝਦੀ ਆ ਇਹ ਮੇਰੀਆਂ ਗੱਲਾਂ ਸਮਝਦੀ ਆ ਇਹ ਇਹਨੂੰ ਪਤਾ ਯੂਨੋ ਮੇਰਾ ਦਿਲ ਕੀ ਕਹਿ ਰਿਹਾ ਮੇਰਾ ਦਿਮਾਗ ਕੀ ਕਹਿ ਰਿਹਾ ਆ ਫਿਰ ਕਲਾਇੰਟ ਨੂੰ ਇੱਦਾਂ ਫਿਰ ਉਹ ਓਪਨ ਹੋ ਕੇ ਤੁਹਾਨੂੰ ਪ੍ਰੋਪਰਲੀ ਆਪਣੀ ਗੱਲਬਾਤ ਵੀ ਦੱਸ ਸਕਦੇ ਆ ਜੇਕਰ ਦੇ ਆਰ ਕੰਫਰਟੇਬਲ ਸੋ ਬੈਨੀਫਿਟ ਆਪਾਂ ਕੀ ਕਹਾਂਗੇ ਵੀ ਕਾਉਂਸਲਿੰਗ ਦੇ ਆਈ ਨੋ ਦੇਰ ਇਜ਼ ਮੈਨੀ ਬੈਨੀਫਿਟ ਪਰ ਮੇਨ ਬੈਨੀਫਿਟ ਤੁਸੀਂ ਕੀ ਦੱਸੋਗੇ ਵੀ ਜਿਹੜੇ ਕਾਉਂਸਲਿੰਗ ਦੇ ਹੈਗੇ ਆ ਜਸਮਿੰਟ ਮੇਨ ਬੈਨੀਫਿਟ ਇਹ ਆ ਵੀ ਤੁਸੀਂ ਆਪਣੀ ਲਾਈਫ ਦਾ ਤੁਸੀਂ ਕੰਟਰੋਲ ਕਰ ਸਕਦੇ ਆ ਕਰਕੇ ਜੇ ਤੁਸੀਂ ਯੂਨੋ ਕਾਉਂਸਲਿੰਗ ਦੇ ਬਗੈਰ ਕੋਸ਼ਿਸ਼ ਕਰੋਗੇ ਹੈ ਨਾ ਤਾਂ ਫਿਰ ਔਖਾ ਹੋ ਸਕਦਾ ਬਟ ਕਾਉਂਸਲਿੰਗ ਦੇ ਥਰੂ ਤੁਸੀਂ ਫਿਰ ਜਿੱਦਾਂ ਹੈ ਨਾ ਸੋਚ ਸਕਦੇ ਆ ਵੀ ਮੈਨੂੰ ਪਤਾ ਵੀ ਮੈਂ ਆਪਣੀ ਲਾਈਫ ਨੂੰ ਕਿੱਦਾਂ ਕੰਟਰੋਲ ਕਰ ਸਕਦੀ ਹਾਂ ਯੂਨੋ ਇਹ ਮੇਨ ਬੈਨੀਫਿਟ ਆ ਕਰਕੇ ਕਾਉਂਸਲਿੰਗ ਦੇ ਥਰੂ ਤੁਸੀਂ ਇਹ ਕਾਫੀ ਆਪਣੇ ਆਪ ਨੂੰ ਜਾਣਨ ਲੱਗ ਪਾਉਂਦੇ ਆ ਜੋ ਕੁਛ ਤੁਸੀਂ ਅੱਗੇ ਨਹੀਂ ਜਾਣਿਆ ਹੈ ਨਾ ਤੁਸੀਂ ਆਪਣੇ ਆਪ ਨੂੰ ਜਾਣਨ ਲੱਗ ਪਾਉਂਦੇ ਸੋ ਕਾਉਂਸਲਿੰਗ ਆਪਣੇ ਆਪ ਨੂੰ ਇੰਪਾਵਰਮੈਂਟ ਦਿੰਦਾ ਆ ਇਹ ਮੇਨ ਚੀਜ਼ ਆ ਆਪਣੇ ਆਪ ਲਈ ਇੰਪਾਵਰਮੈਂਟ ਬਿਕੋਜ਼ ਕਈ ਵਾਰੀ ਹੁੰਦਾ ਕਿ ਕਈ ਵਾਰੀ ਸਾਨੂੰ ਦੂਸਰਾ ਇਨਸਾਨ ਕਹਿੰਦਾ ਉਹਦੀ ਅਸੀਂ ਗੱਲ ਨਹੀਂ ਮੰਨਦੇ ਬਟ ਜੇਕਰ ਜਿੱਦਾਂ ਕੌਂਸਲਰ ਸਪੈਸ਼ਲਿਸਟ ਪ੍ਰੋਫੈਸ਼ਨਲੀ ਕੋਈ ਸਾਨੂੰ ਕਹਿੰਦਾ ਵੀ ਹਾਂ ਤੇਰੇ 'ਚ ਇਹ ਨੁਕਸ ਹੈਗਾ ਤੈਨੂੰ ਠੀਕ ਕਰਨਾ ਚਾਹੀਦਾ ਇਹਦੇ ਕਰਕੇ ਇਹ
ਚੀਜ਼ ਹੋ ਰਹੀ ਹੈ ਤੇ ਅਸੀਂ ਜ਼ਿਆਦਾ ਧਿਆਨ ਦਿੰਦੇ ਆ ਤੇ ਇਹ ਵੀ ਇੱਕ ਆਪਣੇ ਚ ਇੱਕ ਬੈਨੀਫਿਟ ਹੋ ਜਾਂਦਾ ਹੈ ਕਾਉਂਸਲਿੰਗ ਦਾ ਕਿ ਜਦੋਂ ਅਸੀਂ ਆਪਣੇ ਆਪ ਨੂੰ ਰਿਅਲਾਈਜ਼ ਕਰਦੇ ਆ ਇਹ ਵੀ ਕਈ ਵਾਰੀ ਹੋ ਜਾਂਦਾ ਹੈ ਨਾ ਜਿੱਦਾਂ ਇਹ ਜਿਹੜੇ ਕਾਉਂਸਲਿੰਗ ਹੈ ਨਾ ਕਰਾਉਂਦੇ ਉਹ ਵੀ ਘਰ ਜਾ ਕੇ ਕਹਿੰਦੇ ਆ ਮੇਰੇ ਕਾਉਂਸਲਰ ਨੇ ਇੱਦਾਂ ਕਿਹਾ ਮੈਂ ਇੱਦਾਂ ਕਰਨ ਬਹੁਤ ਆਪਣੇ ਕਾਉਂਸਲਰ ਦਾ ਜਿੱਦਾਂ ਮੰਨਦੇ ਆ ਸਾਰਾ ਕੁਛ ਵੀ ਮੇਰੇ ਕਾਉਂਸਲਰ ਨੂੰ ਪਤਾ ਆ ਹਨਾ ਸੋ ਫਿਰ ਉਹਨੇ ਜਾ ਕੇ ਆਪਣੀਆਂ ਫਰੈਂਡਸ ਨੂੰ ਵੀ ਆਪਣੇ ਫੈਮਿਲੀ ਨੂੰ ਵੀ ਸਾਰਿਆਂ ਨੂੰ ਕਹਿਣਾ ਉਹ ਮੇਰੇ ਕਾਉਂਸਲਰ ਨੇ ਇੱਦਾਂ ਮੈਨੂੰ ਦੱਸਿਆ ਮੇਰੇ ਕਾਉਂਸਲਰ ਨੇ ਇੱਦਾਂ ਦੱਸਿਆ ਸੋ ਇਹ ਆ ਦੂਸਰੀ ਮੇਨ ਡਿਸਐਡਵਾਂਟੇਜ ਹੋ ਸਕਦੀ ਆ ਵੀ ਤੁਸੀਂ ਰੋਂਗ ਕਾਉਂਸਲਰ ਦੇ ਕੋਲ ਗਏ ਕਰਕੇ ਕਾਉਂਸਲਿੰਗ ਥਿਅਰੀਜ਼ ਬਹੁਤ ਡਿਫਰੈਂਟ ਡਿਫਰੈਂਟ ਹੈਗੀਆਂ ਆ ਤੇ ਉਹ ਫਿਰ ਹੋ ਸਕਦਾ ਆ ਬਈ ਇਹ ਕਿਸੇ ਨੇ ਨਹੀਂ ਚੰਗਾ ਐਕਸਪੀਰੀਅੰਸ ਕਾਉਂਸਲਿੰਗ ਕੀਤਾ ਕਰਕੇ ਉਹ ਜਿਹੜੀ ਟਾਈਪ ਆਫ ਕਾਉਂਸਲਿੰਗ ਸੀ ਉਹਨਾਂ ਲਈ ਠੀਕ ਨਹੀਂ ਸੀ ਸੂਟੇਬਲ ਨਹੀਂ ਸੀ ਸੂਟੇਬਲ ਨਹੀਂ ਸੀ ਹਾਂਜੀ ਸੋ ਇਹਦੇ ਵਿੱਚ ਫਿਰ ਉਹ ਜਿਹੜਾ ਕਾਉਂਸਲਿੰਗ ਵਾਲਾ ਉਹੀਓ ਦੱਸਦਾ ਵੀ ਤੈਨੂੰ ਡਿਫਰੈਂਟ ਕਾਉਂਸਲਿੰਗ ਦੀ ਲੋੜ ਹੈ ਕਿ ਦੈਟ ਪਰਸਨ ਟੂ ਰਿਅਲਾਈਜ਼ ਬੇਸਿਕਲੀ ਜੇ ਕਾਉਂਸਲਰ ਨੂੰ ਪਤਾ ਆ ਕਰਕੇ ਕਾਉਂਸਲਰ ਡਿਫਰੈਂਟ ਡਿਫਰੈਂਟ ਟ੍ਰੇਨਿੰਗ ਕਰਦੇ ਆ ਨਾ ਕਈ ਕਾਉਂਸਲਰਸ ਤੇ ਇਹ ਫਿਰ ਜੇ ਕਾਉਂਸਲਰ ਨੂੰ ਪਤਾ ਆ ਵੀ ਕਿਸ ਤਰ੍ਹਾਂ ਦੀ ਤੁਹਾਨੂੰ ਕਾਉਂਸਲਿੰਗ ਚਾਹੀਦੀ ਉਹ ਰਿਫਰਲ ਕਰ ਸਕਦੇ ਆ ਕਈ ਕਰਦੇ ਆ ਫਿਰ ਉਹ ਰਿਫਰਲ ਕਰ ਦਿੰਦੇ ਵੀ ਇਸ ਤਰ੍ਹਾਂ ਦੀ ਕਾਉਂਸਲਿੰਗ ਤੁਹਾਨੂੰ ਚਾਹੀਦੀ ਆ ਨਾ ਬਟ ਜੇ ਕਾਉਂਸਲਰ ਕੋਲ ਬੇਸਿਕ ਟ੍ਰੇਨਿੰਗ ਉਹਨਾਂ ਨੂੰ ਨਹੀਂ ਪਤਾ ਉਹ ਨਹੀਂ ਵੀ ਕਈ ਵਾਰੀ ਕਰਦੇ ਇਹ ਵੀ ਹੋ ਜਾਂਦਾ ਕਰਕੇ ਮੈਂ ਕਾਉਂਸਲਿੰਗ ਟ੍ਰੇਨਿੰਗ ਕਰਦੀ ਮੇਰੇ ਕੋਲ ਸਟੂਡੈਂਟਸ ਕਈ ਵਾਰੀ ਮੈਨੂੰ ਸਟੋਰੀਜ਼ ਦੱਸਦੇ ਹੁੰਦੇ ਤਾਂ ਓਕੇ ਜਸਵਿੰਦਰ ਕੋਲ ਇਸ ਫੁੱਲ ਆਫ ਸਟੋਰੀਜ਼ ਨਾ ਆਲ ਦ ਸਟੋਰੀਜ਼ ਆਰ ਕਮਿੰਗ ਆਊਟ ਤੇ ਜਸਵਿੰਦਰ ਜਿੱਦਾਂ ਕਿ ਆਪਾਂ ਜਿਹੜੇ ਸਾਡੇ ਵਿਊਅਰਸ ਹੈਗੇ ਆ ਉਹਨਾਂ ਨੂੰ ਇਹ ਵੀ ਦੱਸਣਾ ਜ਼ਰੂਰੀ ਹੈਗਾ ਵੀ ਕਈ ਜਿੱਦਾਂ ਆਪਾਂ ਗੱਲ ਤਾਂ ਕੀਤੀ ਸੀ ਸਟਾਰਟਿੰਗ ਦੇ ਵਿੱਚ ਕਿ ਕਾਉਂਸਲਿੰਗ ਜਿਹੜੀ ਐਕਸਪੈਂਸਿਵ ਵੀ ਹੈਗੀ ਆ ਤੇ ਕਿੰਨਾ ਲੋਕਾਂ ਲਈ ਫ੍ਰੀ ਹੈਗੀ ਹੈ ਐਜ਼ ਜਿੱਦਾਂ ਜਿਹੜੇ ਘਰਾਂ 'ਚ ਬੈਠੇ ਆ ਐਟ ਦ ਮੋਮੈਂਟ ਹੁਣ ਕੋਡਿਕ ਕਈਆਂ ਕੋਲ ਕੰਮ ਵੀ ਨਹੀਂ ਹੈ ਐਂਡ ਇਸ ਟਾਈਮ 'ਤੇ ਕਾਉਂਸਲਿੰਗ ਦੀ ਵੀ ਕਾਫੀ ਲੋਕਾਂ ਨੂੰ ਜ਼ਰੂਰਤ ਹੈਗੀ ਹੈ ਈਵਨ ਦੋ ਵੀ ਡੋਂਟ ਰਿਅਲਾਈਜ਼ ਬਟ ਜਿਹੜੇ ਬੇਰੋਜ਼ਗਾਰ ਹੋ ਗਏ ਆ ਦੇਰ ਇਜ਼ ਅ ਬਰੀਫ ਐਂਡ ਦੇਰ ਇਜ਼ ਅ ਲੋਟ ਆਫ ਡੋਮੈਸਟਿਕ ਵਾਇਲੈਂਸ ਥਰੂ ਕੋਡਿਕ 19 ਅਤੇ ਉਹ ਕਿਹੜੇ ਕਿਹੜੇ ਲੋਕ ਨੇ ਜਿਹੜੇ ਫ੍ਰੀ ਇਹ ਸਰਵਿਸ ਲੈ ਸਕਦੇ ਨੇ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਡਾਕਟਰ ਦੇ ਥਰੂ ਆ ਹਨਾ ਹਾਂਜੀ ਸੋ ਉਹ ਜਿਹੜਾ ਮਰਜ਼ੀ ਲੈ ਸਕਦਾ ਕੋਈ ਵੀ ਲੈ ਸਕਦਾ ਕੋਈ ਵੀ ਲੈ ਸਕਦਾ ਆ ਉਹ ਨਹੀਂ ਕੋਈ ਪ੍ਰੋਬਲਮ ਡਾਕਟਰ ਦੇ ਥਰੂ ਰਿਫਰਲ ਕਰਨੀ ਪੈਂਦੀ ਪਰ ਵੇਟਿੰਗ ਲਿਸਟਸ ਇੰਨੀਆਂ ਸਾਲ ਸਾਲ ਦੀਆਂ ਵੇਟਿੰਗ ਲਿਸਟਸ ਆ ਸੋ ਇਹ ਪ੍ਰੋਬਲਮ ਆ ਕਰਕੇ ਉਹ ਫ੍ਰੀ ਆ ਫਿਰ ਸਾਰੇ ਜਣੇ ਜਾ ਕੇ ਡਾਕਟਰ ਨੂੰ ਕਹਿੰਦੇ ਆ ਨਾ ਤੇ ਉਹ ਫਿਰ ਕਾਫੀ ਵੇਟ ਕਰਨੀ ਪੈਂਦੀ ਹੈ ਤੇ ਕੁਝ ਇਦਾਂ ਨਹੀਂ ਹੁੰਦਾ ਵੀ ਤੁਸੀਂ ਪ੍ਰਾਈਵੇਟ ਲੈ ਲਓ ਤੇ ਯੂ ਗੈਟ ਮੁੜ ਕੇ ਜਿਹੜਾ ਹੈਗਾ ਐਨਐਚਐਸ ਪੇ ਬੈਕ ਕਰ ਦਿੰਦੇ ਕੋਈ ਇਹੋ ਜਿਹਾ ਸਿਸਟਮ ਨਹੀਂ ਹੈਗਾ ਇਹਦੇ ਵਿੱਚ ਨਹੀਂ ਕਈ ਕਈ ਹੈ ਨਾ ਜਿੱਦਾਂ ਉਹਨਾਂ ਦੀ ਜੋਬਸ ਸਾਣੇ ਵੀ ਕਦੇ ਕਦੇ ਹੁੰਦਾ ਫ੍ਰੀ ਇੰਪਲੋਇਰ ਅਸਿਸਟੈਂਸ ਪ੍ਰੋਗਰਾਮ ਹੁੰਦੇ ਆ ਹਨਾ ਹਾਂਜੀ ਇੰਪਲੋਈ ਅਸਿਸਟੈਂਸ ਪ੍ਰੋਗਰਾਮ ਹੁੰਦੇ ਆ ਕੰਮ ਦੇ ਥਰੂ ਸੋ ਉਹਨੇ ਕੋਈ ਕੰਟਰੈਕਟ ਕੀਤਾ ਹੁੰਦਾ ਕਦੇ ਕਦੇ ਹਨਾ ਹਾਂਜੀ ਇਹ ਆਰਗਨਾਈਜੇਸ਼ਨਸ ਦੇ ਨਾਲ ਤੇ ਉਹ ਫਿਰ ਇੰਪਲੋਈ ਜਿਹੜੀ ਹੁੰਦੀ ਆ ਉਹ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਉਹ ਫਿਰ ਐਕਸੈਸ ਕਰ ਸਕਦੇ ਆ ਆਪਣੇ ਕੰਮ ਦੇ ਥਰੂ ਤਾਂ ਇੱਦਾਂ ਦੇ ਕਈ ਵਾਰੀ ਪ੍ਰੋਗਰਾਮ ਹੁੰਦੇ ਆ ਸੋ ਬਟ ਆਮ ਇੰਨਾ ਫ੍ਰੀ ਨਹੀਂ ਇੱਕ ਹੈਗੀ ਆ ਜਿੱਦਾਂ ਕਰੂਜ਼ ਬਰੀਵਮੈਂਟ ਉਹ ਵੀ ਕਾਉਂਸਲਿੰਗ ਨਹੀਂ ਕਰਦੇ ਬਟ ਸਪੋਰਟ ਕਰਦੇ ਆ ਜਿੱਦਾਂ ਜਿਨ੍ਹਾਂ ਨੂੰ ਕੋਈ ਬਰੀਵਮੈਂਟ ਹੋਈ ਹੋਵੇ ਹੈ ਨਾ ਸੋ ਗਰੀਵਿੰਗ ਪ੍ਰੋਸੈਸ ਦੇ ਵਿੱਚ ਸਪੋਰਟ ਥੋੜ੍ਹੀ ਜਿਹੀ ਮਿਲਦੀ ਆ ਬਟ ਇਹ ਜਿਹੜੇ ਫ੍ਰੀ ਸੈਸ਼ਨਸ ਹੈ ਨਾ ਪ੍ਰੋਗਰਾਮਸ ਆ ਅੱਗੇ ਬਹੁਤ ਹੁੰਦੇ ਸੀਗੇ ਹਾਂਜੀ ਬਟ ਗਵਰਨਮੈਂਟ ਕੱਟਬੈਕਸ ਤਾਂ ਕਰਦੇ ਰਹਿੰਦੇ ਆ ਇੱਧਰ ਵੀ ਕੱਟ ਪੈਕ ਇੱਧਰ ਵੀ ਕੱਟ ਪੈਕ ਅੱਗੇ ਤਾਂ ਡਾਕਟਰ ਦੇ ਥਰੂ ਤੁਸੀਂ ਕਿੰਨਾ ਹੀ ਮਿਲ ਜਾਂਦਾ ਸੀ ਕਾਉਂਸਲਿੰਗ ਫਿਰ ਅੱਗੇ ਔਰਗਨਾਈਜੇਸ਼ਨਸ ਜਿੱਦਾਂ ਹੁਣ ਮੈਂ ਵਿਮੈਨ ਸੈਂਟਰ ਦੇ ਵਿੱਚ ਕਿੰਨੇ ਸਾਲ ਕੰਮ ਕੀਤਾ ਉਹ ਸਾਰੀ ਫੰਡਡ ਸੀਗੀ ਹੈ ਨਾ ਅਤੇ ਉਹ ਸਾਰੇ ਫਿਰ ਕੱਟ ਪੈਕਸ ਹੋ ਗਏ ਸੀਗੇ ਤਾਂ ਹੀ ਮੈਂ ਛੱਡਿਆ ਸੀ ਸਾਡੀ ਫੰਡਿੰਗ ਸਾਰੀ ਡਰਾਈ ਆਊਟ ਹੋ ਗਈ ਸੀਗੀ ਤਾਂ ਇਹ ਪ੍ਰੋਬਲਮ ਆ ਜਦੋਂ ਫੰਡਿੰਗ ਮੁੱਕ ਜਾਂਦੀ ਆ ਫਿਰ ਉਹ ਸਾਰਾ ਫ੍ਰੀ ਕਾਉਂਸਲਿੰਗ ਸਾਰਾ ਕੁਛ ਓਕੇ ਅਤੇ ਇਹਦੇ ਵਿੱਚ ਇਹ ਵੀ ਆ ਜਾਂਦਾ ਜਿਹੜੀ ਕਾਉਂਸਲਿੰਗ ਹੈਗੀ ਹੈ ਕਈ ਵਾਰੀ ਲੋਕ ਸੋਚਦੇ ਆ ਵੀ ਇਟ ਡਜ਼ਨਟ ਵਰਕ
ਇਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਡਸ ਇਟ ਰੀਲੀ ਵਰਕ ਤੁਹਾਡੇ ਐਕਸਪੀਰੀਅੰਸ ਤੁਹਾਨੂੰ ਆਈ ਡੋਨਟ ਨੋ ਹਾਊ ਲੌਂਗ ਯੂ ਬੀ ਵਰਕਿੰਗ ਜੋ ਕੁਛ ਵੀ ਲਾਈਫ ਦੇ ਵਿੱਚ ਆ ਚਾਹੇ ਕਾਉਂਸਲਿੰਗ ਆ ਚਾਹੇ ਡਾਕਟਰ ਤੋਂ ਜਾ ਕੇ ਗੋਲੀਆਂ ਲੈਣੀਆਂ ਚਾਹੇ ਕੁਛ ਵੀ ਆ ਜੇ ਤੁਸੀਂ ਪਹਿਲਾਂ ਹੀ ਆਪਣਾ ਮਨ ਬਣਾ ਲਿਆ ਵੀ ਇਹ ਕਾਮਯਾਬ ਨਹੀਂ ਹੋਣੀ ਚੀਜ਼ ਤਾਂ ਫਿਰ ਨਹੀਂ ਕਾਮਯਾਬ ਹੋਣੀ ਆਪਣੀ ਸੋਚ ਹੁੰਦੀ ਆ ਆਪਣਾ ਮੈਂਟਲ ਸਟੇਟ ਹੁੰਦਾ ਆ ਤਾਂ ਕਈਆਂ ਦੀ ਹੁੰਦੀ ਆ ਆਦਤ ਹੈ ਨਾ ਉਹਨੀ ਟਰਾਈ ਕਰਨ ਤੋਂ ਪਹਿਲਾਂ ਹੀ ਸਾਰਾ ਕੁਛ ਜਿੱਦਾਂ ਕਰ ਦੇਣਾ ਇਹ ਨਹੀਂ ਠੀਕ ਇਹ ਨਹੀਂ ਠੀਕ ਹੈ ਨਾ ਸੋ ਪਹਿਲੇ ਹੀ ਨੈਗੇਟਿਵਿਟੀ ਸੋਚ ਲੈਣੀ ਵੀ ਹੈ ਮੇਰੇ ਨਾਲ ਗੱਲ ਕਰ ਰਹੇ ਕਈ ਜਿਹੜੇ ਪੇਸ਼ੈਂਟ ਆਉਂਦੇ ਆ ਇਹੋ ਸੋਚਦੇ ਆ ਵੀ ਇਹ ਗੱਲਾਂ ਵਾਲੀ ਯੂ ਨੋ ਸ਼ੀ ਇਜ਼ ਅ ਟੋਕਿੰਗ ਲੇਡੀ ਸੋ ਇਹ ਗੱਲਾਂ ਹੀ ਕਰਨੀਆਂ ਅਤੇ ਇਹਦੇ ਨਾਲ ਮੈਨੂੰ ਕੀ ਫਰਕ ਪਏਗਾ ਅਤੇ ਉਹਦੇ ਕਰਕੇ ਵੀ ਹੋ ਜਾਂਦਾ ਵੀ ਯੂ ਨੋ ਦੈਟ ਸੈਟ ਬੈਕ ਤੁਹਾਡੇ ਜਿਹੜਾ ਬ੍ਰੇਨ ਆ ਉਹਦੇ 'ਚ ਆਲਰੇਡੀ ਉਹ ਮੈਸੇਜ ਜਾ ਚੁੱਕਾ ਵੀ ਇਹ ਮੇਰੇ ਲਈ ਵਰਕਆਊਟ ਨਹੀਂ ਹੋਣਾ ਹੈਗਾ ਮੇਰੇ ਕੋਲ ਪਹਿਲਾਂ ਜਦੋਂ ਮੈਂ ਕਾਉਂਸਲਿੰਗ ਸ਼ੁਰੂ ਕੀਤੀ ਸੀ ਵਿਮੈਨ ਸੈਂਟਰ 'ਤੇ ਪਹਿਲਾਂ ਜਿਹੜੀਆਂ ਲੇਡੀਜ਼ ਆਉਂਦੀਆਂ ਸੀ ਜਿਨ੍ਹਾਂ ਨੂੰ ਨਹੀਂ ਸਮਝ ਸੀ ਕਾਉਂਸਲਿੰਗ ਬਾਰੇ ਪਹਿਲਾਂ ਉਹ ਆ ਕੇ ਉਹਨੇ ਉੱਦਾਂ ਹੀ ਦੱਸਣਾ ਵੀ ਮੈਨੂੰ ਆਹ ਪ੍ਰੋਬਲਮ ਮੈਨੂੰ ਆਹ ਪ੍ਰੋਬਲਮ ਆ ਫਿਰ ਉਹਨੇ ਪੁੱਛਣਾ ਵੀ ਤੂੰ ਦੇਣੀਆਂ ਨਹੀਂ ਗੋਲੀਆਂ ਨਹੀਂ ਦੇਣੀਆਂ ਤੂੰ ਉਹ ਕੰਫਿਊਜ਼ਡ ਸੀਗੀਆਂ ਹੈ ਨਾ ਕਰਕੇ ਉਹਨੇ ਸੋਚਿਆ ਵੀ ਕਾਉਂਸਲਰ ਜਿੱਦਾਂ ਡਾਕਟਰ ਗੋਲੀਆਂ ਦਿੰਦੇ ਵੇ ਇਸ ਹਿਸਾਬ ਦੇ ਨਾਲ ਹੈ ਨਾ ਕੋਈ ਉਹਨਾਂ ਨੂੰ ਪਤਾ ਨਹੀਂ ਸੀ ਵੀ ਕਾਉਂਸਲਿੰਗ ਕੀ ਫਿਰ ਮੈਂ ਉਹਨਾਂ ਨੂੰ ਦੱਸਦੀ ਹੁੰਦੀ ਸੀ ਇੱਕ ਸਮਝਾਉਂਦੀ ਹੁੰਦੀ ਸੀ ਹੈ ਨਾ ਵੀ ਨਹੀਂ ਕਾਉਂਸਲਿੰਗ ਜਿਹੜੀ ਆ ਵੀ ਤੁਸੀਂ ਆ ਕੇ ਮੈਨੂੰ ਜਿੱਦਾਂ ਤੂੰ ਮੈਨੂੰ ਦੱਸਦੀ ਆਪਣੀਆਂ ਪ੍ਰੋਬਲਮਸ ਇੱਦਾਂ ਤੂੰ ਦੱਸੀਆਂ ਤਾਂ ਫਿਰ ਮੈਂ ਤੇਰੇ ਨਾਲ ਕਾਉਂਸਲਿੰਗ ਸਕਿੱਲਸ ਯੂਜ ਕਰਨੀਆਂ ਆ ਫਿਰ ਤੇਲੇ ਯੂ ਨੋ ਆਪੇ ਯੂ ਨੋ ਬੈਨੀਫਿਟ ਮਿਲਣੇ ਸੋ ਪਹਿਲਾਂ ਥੋੜ੍ਹੀਆਂ ਜਿਹੜੀਆਂ ਲੇਡੀਜ਼ ਸੀਗੀਆਂ ਕੋਈ ਜਿਨ੍ਹਾਂ ਨੂੰ ਨਹੀਂ ਸਮਝ ਸੀਗੀ ਉਹ ਇੱਕ ਦੋ ਵਾਰੀ ਆ ਕੇ ਫਿਰ ਆਈਆਂ ਨਹੀਂ ਕਰਕੇ ਉਹ ਸੋਚਦੀਆਂ ਸੀ ਚੱਲ ਅਸੀਂ ਉੱਥੇ ਜਾ ਕੇ ਕੀ ਗੱਲਾਂ ਕਰਕੇ ਆ ਜਾਣਾ ਤਿੰਨ ਚਾਰ ਸਹੇਲੀਆਂ ਇਕੱਠੀਆਂ ਹੋਣੀਆਂ ਅਤੇ ਗੱਲਾਂ ਕਰਾਂਗੇ ਜਸਵੀਨ ਮੈਂ ਇੱਕ ਹੋਰ ਨੋਟਿਸ ਕੀਤਾ ਜਾਂਦਾ ਜਦੋਂ ਕੌਂਸਲਿੰਗ ਦੇ ਵਿੱਚ ਕਿ ਅਟੈਚਮੈਂਟ ਜਿਹੜੀ ਹੁੰਦੀ ਹੈ ਕਲਾਇੰਟ ਦੀ ਵੀ ਅਤੇ ਕੌਂਸਲਿੰਗ ਜਿਹੜਾ ਦਿੰਦਾ ਉਹਦੀ ਵੀ ਅਟੈਚਮੈਂਟ ਬਣ ਜਾਂਦੀ ਹੈ ਤੁਸੀਂ ਇਹਦੇ ਬਾਰੇ ਕੀ ਦੱਸੋਗੇ ਕਿ ਇਟਸ ਟਰੂ ਕਿ ਕੌਂਸਲਿੰਗ ਕਰਨ ਵਾਲੇ ਦੀ ਵੀ ਅਟੈਚਮੈਂਟ ਆਪਣੇ ਪੇਸ਼ੈਂਟ ਦੇ ਨਾਲ ਬਣ ਜਾਂਦੀ ਹੈ ਅਤੇ ਪੇਸ਼ੈਂਟ ਦੀ ਵੀ ਕੌਂਸਲਿੰਗ ਹਾਂਜੀ ਇਹ ਹੈਗਾ ਹਿਸਾਬ ਕਿਤਾਬ ਸੇਮ ਆ ਜਿੱਦਾਂ ਆਪਣੇ ਜਿੱਦਾਂ ਹੁਣ ਇਹ ਕਲਚਰ ਦੇ ਵਿੱਚ ਆਪਣੇ ਗੁਰੂ ਨਹੀਂ ਹੁੰਦੇ ਹਾਂਜੀ ਆਪਾਂ ਆਪਣੇ ਗੁਰੂ ਦੇ ਨਾਲ ਅਟੈਚਮੈਂਟ ਹੋਈ ਹੁੰਦੀ ਆ ਵੀ ਜਿੱਦਾਂ ਹੈ ਨਾ ਕਾਫੀ ਕਈ ਲੋਕ ਆ ਉਹ ਸੋਚਦੇ ਵੀ ਸਾਡਾ ਗੁਰੂ ਸਾਰਾ ਕੁਛ ਆ ਹੈ ਨਾ ਟੀਚਰ ਕਹਿ ਲਓ ਟੀਚਰ ਚੱਲ ਗਿਆ ਹੈ ਨਾ ਸੋ ਉਹ ਜਿਹੜੇ ਕਲਾਇੰਟ ਹੁੰਦੇ ਆ ਜਦੋਂ ਉਹ ਕਾਉਂਸਲਰ ਦੇ ਕੋਲ ਆਉਂਦੇ ਆ ਅਤੇ ਜਦੋਂ ਉਹ ਹੈ ਨਾ ਫਿਰ ਠੀਕ ਹੋਣ ਲੱਗ ਪੈਂਦੇ ਆ ਅਤੇ ਉਹਨਾਂ ਦੀ ਜਿਹੜੀ ਅੰਦਰੋਂ ਫੀਲਿੰਗਸ ਸਾਰਾ ਕੁਛ ਹੁੰਦਾ ਆ ਉਹ ਫਿਰ ਸੋਚਦੇ ਵੀ ਇਹ ਯੂ ਨੋ ਕਾਉਂਸਲਿੰਗ ਦੇ ਥਰੂ ਇੱਥੇ ਆ ਕੇ ਮੈਂ ਠੀਕ ਹੋਣ ਲੱਗ ਪਈ ਹਾਂ ਜਾਂ ਠੀਕ ਹੋਣ ਲੱਗ ਪਿਆ ਵੀ ਯੂ ਨੋ ਉਹ ਫਿਰ ਹੈ ਨਾ ਚਾਹੁੰਦੇ ਵੀ ਮੈਂ ਵਾਪਸ ਆਈ ਜਾਵਾਂ ਮੈਨੂੰ ਹੋਰ ਮਿਲੇ ਇਹ ਜੋ ਕੁਛ ਵੀ ਇਹ ਚੀਜ਼ ਆ ਮੈਨੂੰ ਹੋਰ ਮਿਲੇ ਯੂ ਨੋ ਇੱਥੇ ਹੁੰਦੀ ਹੈ ਅਟੈਚਮੈਂਟ ਕਲਾਇੰਟਸ ਲਈ ਸੋ ਕਾਉਂਸਲਰ ਦੇ ਨਾਲ ਅਟੈਚਮੈਂਟ ਕਾਉਂਸਲਰ ਵੱਲੋਂ ਤਾਂ ਹੁੰਦੀ ਕਈ ਵਾਰੀ ਕਾਉਂਸਲਰਸ ਵੀ ਹੁੰਦੇ ਇਸ ਤਰ੍ਹਾਂ ਵੀ ਜਿਹੜੇ ਆਪਣੇ ਕਲਾਇੰਟਸ ਨੂੰ ਬਹੁਤ ਲਾਈਕ ਕਰਦੇ ਆ ਕਈ ਵਾਰੀ ਕਾਉਂਸਲਰਸ ਨੂੰ ਇਹ ਵੀ ਹੁੰਦਾ ਫਾਇਦਾ ਵੀ ਮੈਂ ਇਹਦੇ ਤੋਂ ਪੈਸੇ ਕੱਢੀ ਜਾਵਾਂ ਇਹ ਵੀ ਦੂਸਰੀ ਸਾਈਡ ਹੁੰਦੀ ਇਦਾਂ ਦੇ ਵੀ ਕੇਸ ਕਾਫੀ ਹੋਏ ਆ ਸੋ ਮਿਕਸ ਅਟੈਚਮੈਂਟ ਕਹਿ ਲਓ ਇੱਕ ਗ੍ਰੀਡੀਨੈਸ ਦੀ ਵੀ ਅਟੈਚਮੈਂਟ ਹੁੰਦੀ ਹੈ ਤੇ ਇੱਕ ਲਵ ਜਿਹੜਾ ਅਟੈਚਮੈਂਟ ਹੈ ਦੋਵੇਂ ਤਰੀਕੇ ਦੇ ਸੋ ਇੱਕ ਯੂ ਨੋ ਹਰੇਕ ਕੋਈ ਵੀ ਕਰੀਅਰ ਜਿਹੜੀ ਹੈਗੀ ਉਹਦੇ 'ਚ ਕੁਛ ਨਾ ਕੁਛ ਹਾਰਡੈਸਟ ਹੁੰਦਾ ਕੌਂਸਲਿੰਗ ਦੇ ਵਿੱਚ ਕੀ ਪਾਰਟ ਤੁਹਾਨੂੰ ਹਾਰਡ ਲੱਗਦਾ ਹੈ ਕਿ ਕਿਹੜਾ ਪਾਰਟ ਇਹਦਾ ਬਹੁਤ ਹਾਰਡ ਹੈ ਮੇਰੇ ਲਈ ਇਹ ਚੀਜ਼ ਹਾਰਡ ਆ ਜਦੋਂ ਮੈਨੂੰ ਦਿਸਦਾ ਵੇ ਕਲਾਇੰਟ ਕਿਸ ਤਰ੍ਹਾਂ ਠੀਕ ਹੋ ਸਕਦਾ ਬਟ ਕਲਾਇੰਟ ਰੈਡੀ ਨਹੀਂ ਉਹ ਰੈਡੀ ਨਹੀਂ ਤਾਂ ਉਹ ਮੰਨਦੇ ਨਹੀਂ ਯੂ ਨੋ ਵੀ ਅਸੀਂ ਫੋਲੋ ਕਰੀਏ ਵੀ ਕੀ ਕਰਨਾ ਇਹ ਬਹੁਤ ਚੀਜ਼ ਹਾਰਡ ਆ ਕਰਕੇ ਜਦੋਂ ਤੁਹਾਨੂੰ ਦਿਸਦਾ ਵੇ ਆਹ ਕਲਾਇੰਟ ਨੇ ਯੂ ਨੋ ਜੇ ਇੱਦਾਂ ਇੱਦਾਂ ਕੀਤਾ ਇਹ ਨਹੀਂ ਠੀਕ ਹੋ ਜਾਣਾ ਚਲੋ ਫਿਰ ਤਾਂ ਠੀਕ ਹੈ ਨਾ ਸਾਡਾ ਅੱਜ ਦਾ ਸ਼ੋਅ ਇੱਥੇ ਹੀ ਖਤਮ ਹੁੰਦਾ ਹੈ ਦੇਰ ਇਜ਼ ਮੈਨੀ ਥਿੰਗਸ ਟੂ ਟੋਕ ਅਬਾਊਟ ਬਟ ਕੌਂਸਲਿੰਗ ਇਜ਼ ਵੈਰੀ ਬਿਗ ਸੈਕਸ਼ਨ ਟੂ ਟੋਕ ਅਬਾਊਟ ਇੱਥੇ ਹੀ ਇਜਾਜ਼ਤ ਲੈਂਦੇ ਹਾਂ ਮੈਂ ਅਕੇਲਾ ਹੀ ਚਲਾ ਥਾ ਸਫ਼ਰ ਪਰ ਲੋਕ ਮਿਲਦੇ ਗਏ ਔਰ ਇੱਕ ਕਾਰਵਾ ਬਣਤਾ ਗਿਆ ਮਿਲਾਂਗੀ ਨੈਕਸਟ ਵੀਕ ਇੱਕ ਅਨਦਰ ਟੋਪਿਕ ਦੇ ਨਾਲ ਹੈਲਥ ਟੋਪਿਕ ਦੇ ਨਾਲ ਅਤੇ ਇਜਾਜ਼ਤ ਲੈਂਦੇ ਹਾਂ ਮੈਂ ਅਤੇ ਜਸਵਿੰਦਰ ਤੁਹਾਡੇ ਕੋਲੋਂ ਜੈ ਗੁਰਦੇਵ